हमदर्द टीवी देख रहे सारे दर्शकों का स्वागत है। मैं अमन मोहन मोहजाल लैके हाजिर हाँ प्रोग्राम हैलो पंजाब। हैलो पंजाब दे विच गल करांगे अज करोना वायरस की, क्योंकि करोना वायरस नूं लैके पंजाब दे विच पार दे विच एक बार मुड़ सख्ती कर दी गई है। कोविड के मुड़ पैर प्रसारण के उत्ते सख्त कार्रवाई करदे आ पंजाब के मुख्यमंत्री कैप्टन अमरिंदर सिंह ने सूबे भर दे विच व्यापक पद्धर उत्ते बंदिशां लाउण दे हुकम दित्ते ने। इस दे नाल ही मुख्यमंत्री कैप्टन अमरिंदर सिंह ने सारिया विद्यक संस्थावां 31 मार्च तक बंद रखन अते सिनेमा घरां माल दी समर्था उत्ते भी रोक लाउण दे आदेश दित्ते ने। मैडिकल अते नर्सिंग कालजां नूं छड्ड के सारिया विद्यक संस्थावां 31 मार्च तक बंद रहणगियां अते सिनेमा हाल दी समर्था 50% तक रहेगी, जबकि किसी भी टाइम दे उत्ते एक माल दे विच 100 तों वध व्यक्ति नहीं जा सकणगे। लोगों को घटो घट अगले 2 हफ्तों तक समाजिक गतिविधियां अपने घर तक सीमित रखने की अपील की गई है ता जो कोविड को फैलन तो रोकया जा सके। मुख्यमंत्री कैप्टन अमरिंदर सिंह ने यह भी अपील की है कि घर 100 तों 10 तो वध मेहमान नहीं आने चाहिए। पंजाब के वध प्रभावित 11 जिलों के अंतम संस्कार विआह शादियों को छड़ के होर सारे समाजिक इकट्ठा और संबंधित समागमों के उत्ते मुकम्मल रोक लाने के भी हुक्म दिए गए हैं। अंतिम संस्कार विआह शादियों के सिर्फ 20 व्यक्तियों को शामिल होने की इजाजत होगी। जिन्हों जिलों के रात 9 बजे तो सवेरे 5 बजे तक रात का करफ्यू रहेगा। एतवार को सिनेमा मल्टीपैक्स रेस्टोरेंट मॉल्स बंद रहेंगे, जबकि रात के करफ्यू दे करके होम डिलीवरी की आग्या होगी। इन्हों जिलों के सिविल ते पुलिस के सिखरले अधिकारियों को हुक्म दिए गए हैं कि उद्योगिक अते जरूरी सेवावां जारी रखने की इजाजत होगी, पर इन्हां नूं छड़ के बाकी सारिया बंदिशां की पालना सख्ती नाल लागू की जाएगी। कोविड नाल जाना गुआउण वालियां की याद दे विच अगले हफ्ते तो सूबे भर के हरेक शनिचरवार को सवेरे 11 बजे तो 12 बजे तक 1 घंटे लिए चुप तारी जाएगी, भाव मौन रख्या जाएगा और इस समय दौरान कोई वाहन भी नहीं चलेगा। पंजाब के वध प्रभावित 11 जिलों लुधियाना जलंधर पटियाला मोहाली अमृतसर होशियारपुर कपूथला शहीद भगत सिंह नगर फतेहगढ़ साहब रोपड़ और मोगा के सरकारी दफ्तर के व्यक्तिगत रूप के डीलिंग करने के उत्ते रोक लाने के हुक्म दिए गए हैं। नागरिकों को सिर्फ जरूरी सेवावां लिए ही दफ्तर के आने वास्ते उत्साह किया जाएगा। सो कैप्टन अमरिंदर सिंह की सरकार ने यह जिहड़ियां सख्तियां कीतियां ने इस उत्ते चर्चा करांगे, क्योंकि कोविड को लैके जो पहला लॉकडाउन किया गया सी करफ्यू लाया गया सी उस तो बाद लोगों को वड्डियां मुश्किलों का सामना करना पिया सी। इन्हां वड्डियां मुश्किलों का सामना करना पिया सी कि लोग हाले भी पब्बा पार नहीं हो सके, हाले भी बहुत सारे आप कह सकते हैं मामले उलझे हुए ने। बच्चों के स्कूलों का फीसा का मामला उलझा हुआ है, जिन्होंने मकान किराए उत्ते लिए सी दुकाना किराए उत्ते लिया सी उन्होंने केस जिहड़े हैगे ने उलझे हुए ने, वो हाले तक रेंट नहीं भर सके। कई ने जिन्होंने टैक्सियां पाईया सी उन्होंने टैक्सियां विक गई, जिहड़े विआह शादियों का काम करते उन्हों का हाले भी काम लोट नहीं आ सकया, कई मानसिक तनाव के आके खुदकुशियां कर लिया। पर लोगों ने पर सरकार ने खास तौर पर सरकार की गल करांगे, सरकार ने लोगों को कोरोना तो बचाने लिए उन्होंने घर के ताड़ दिता ता जो कोरोना तो बचाया जा सके, पर इस दे बावजूद सरकार लोगों को नहीं बचा सकी, मानसिक परेशानी तो नहीं बचा सकी, उन्होंने उत्ते हुई तशद्दुद तो उन्होंने नहीं बचा सकी। गलबात करांगे तमाम मसलों के उत्ते सीनियर एडवोकेट सुनील मल्लन जी साडे नाल जुड़ चुके हैं। सब तो पहला उन्होंने निघा स्वागत करते हैं। मल्लन साहब निघा स्वागत है तुहाडा। जी सो मैं अपने दर्शकों दसदा जरा सा चर्चा का विषय यह रहेगा कितने अंदोलन कितने रैलियां फिर भी वायरस का खौफ क्यों, कि सियासतदाना की कठपुतली बन चुकिया करोना, नाइट करफ्यू लाने का की फायदा, लोग पूछ रहे हैं सरकार तो कि रात में ही आता है करोना, करोना कारण पंजाब दे विच सख्ती वधी है, लोगों के गुस्सा वध्या, लोगों के किस तरह गुस्सा वध्या, क्यों गुस्सा वध्या, एक तस्वीर आप भी देख लें कि लोग सरकार तो इन्नी ज़्यादा खफा क्यों ने। सर करफ्यू सरकार की चलो मर्जी होंगी कि उन्होंने ड्यूटी लानी किदा नहीं लानी है ना, बाकी दिने असी सारा कुछ सारी दुनिया फिरती रहती है, उदो करोना कितने मैनू नहीं लगता कितने या कितने नहीं है सानू नहीं पता, फिर रात को किदा अचानक करोना कितों आ जाता है, तो रात को ला के यदा फायदा की आ, जेडे कोई रात को कोई जिदा कोई रेहड़िया वाले या कोई होर रात को काम करते हैं जेडे शाम आते हैं
उन्हों का नौ दस बजे तक दस साढ़े दस बजे तक काम हों बेचार गरीबों का है ना। वो बेचारे नौ बजे जो करोना का लॉकडाउन आ जाते अपना पुलिस वाले ने बेचारे मजबूर ने ड्यूटियां करते आके फिर उन्होंने हटाते जोड़ा समान उन्होंने बना के लिया ना तो उन्होंने की विक्री होंगी भी खराब भी जाता समान उन्हों का। तो मेरे हिसाब ना तो थोड़ा जहा लगा आ दस साढ़े दस तो बाद टाइम रख लैन सवेरे पांच छे बजे तक का टाइम रख। किसानी हमायत इतने बैठे हुए हो किसानों का अंदोलन लगातार जारी है। दिल्ली के अबरूहों के उत्ते आप जाइए तो लखों की गिनती किसान उत्थे बैठे हुए हैं पर हाले तक उत्थे करोना नहीं पहुँचा। इन्नी भीड़ होने के बावजूद तो उत्थे करोना नहीं पहुँचा तो इत्थे किवें करोना पहुँच जाता दूजे स्टेटां दे विच की लग रहा तुहानू? सर दिल्ली से जिहड़े जिहड़े किसान बैठे हुए ना मिट्टी ना मिट्टी होने वाले बंदे बैठे ने ठीक है जी। हर मौसम हर तरह की उन्होंने सर्दी गर्मी हंडाई हुंदी आ ते करोना वर्गे सानू पता ही नहीं सानू आप नहीं पता इतने बैठे कितनी वारी करोना हो जाता कि मौसम बदलते रहेंगे उपर थले चलते रहेंगे खांसी जुकाम हर किसी को पहले भी चलते रहेंगे। एक बार नवा नाम आ गया करोना चलो असं नहीं कहते भी नहीं ये प्रॉब्लम हैगी प्रॉब्लम होएगी पर मैनू नहीं लगता भी किसानों तक पहुँचती होगी। दिलों की लगता मैं तुहाडे तों सच जाना चाहना लगता कि प्रॉब्लम होएगी या इस करोना यूज़ किया जा रहा सियासतदानों वालों? सर मैं ये बारे कोई टिप्पणी नहीं दूंगा करोना की बीमारी हो सकती है तुहानू की लगता जी? ये बिल्कुल जी एक सियासत तो ही प्रेरित है एक करोना जदों अज के टाइम बंगाल दे विच चोणां हो रही हैं पंजाह पंजाह हज़ार बंदे का कट हो रहा किसी एक सिंगल बंदे दे भी मास्क हुंदा क्यों जिथे जिहड़ी स्टेटां च इलैक्शन हो रही है उत्थे क्यों नहीं करोना का डर हुंदा जिहड़े स्टेटां च इलैक्शन हो चुके ने उत्थे करोना का डर पैदा हो गया जी। लगता है कि जिस तरीके नाल पंजाब सरकार कह रही है करोना वध रहा है करफ्यू लाना पैना हो सकता है कि दोबारा लॉकडाउन भी लाना पै जाए नौ जिलों के विच अज नौ बजे तो पांच बजे तक सवेरे करफ्यू भी ला दिता सरकार ने किवें देखदे हो करोना सरकार के फैसले नूं? असी तो बड़ी मूर्खता ना देखते जी इन्हों की मूर्खता मतलब बहुत बड़ी मूर्खता इन्हों की। तुसी देखो मेरे ख्याल पिछे भी अठ नौ महीने लॉकडाउन रहा करफ्यू रहा ठीक है मेरे ख्याल हुण छोटे छोटे जिहड़े व्यापारी है जो भी है बिजनेसमैन है कारोबारी है मेरे ख्याल हुण थोड़ा जिहा उपर उठे होने ये मैनू लगता भी कैप्टन नूं भी लगता है भी यार क्यों उठ गए इन्हों साले बिठाइए करफ्यू ला दिए लॉकडाउन ला दिए यह ला दिए वह ला दिए करोना कितने है बंगाल च करोना है नहीं क्या इलैक्शन हो रहा है मोदी मेरे ख्याल लखा की गिनती की हजार की करोड़ों की गिनती के हिसाब नाल तुरे फिरदे ने कदे अमित शाह तुर गया कदे फलाना तुर गया हुण भी अपने पंजाब च भी इन्हीं रैलियां हो रही हैं आ पिछे सुखबीर ने रैली कढ़ी है बिल्कुल जी कढ़ी है जी रैली हाँ जी हाँ जी कढ़ी जी पिछे अपना इन्हां दा प्रधान कड़ा हैगा कांग्रेस का वो मतलब मुड़ के कैप्टन घर बढ़ जाता है नौ बजे तो पहला पहला मतलब मार्केट घूमता रहा मुड़ के उस बाद पटियाले चल जाता है जो फार्म हाउस चल जाता क्यों गरीब मार करी जाता है सारी लॉकडाउन का फैसला लिया करफ्यू लाने का फैसला लिया नौ बजे तो पांच बजे तक यह मनिया जा रहा है कि किसान रात वेले ट्रालिया से जाते हैं दिल्ली के अबरूहों वाल क्योंकि रात वेले सफर सौखा हो जाता दिन ट्रैफिक बहुत ज़्यादा होंगी है कि कारण मनते हो किसानों दिल्ली वाल जाने तो रोकने लिए फैसला लिया गया? बिल्कुल जी उन्होंने रोकने वास्ते ही यह फैसला है वो तो पहले ही चाहते हैं भी ना उतो कट हो जो मोदी कही जाता वह कहना मनी जाता वो इतने ना आन बंदे तो ना रौला पे इतने कोई गल करना चाहना एक तो कैप्टन अमरिंदर सिंह की जो आप गल करिए यह खुल के किसान अंदोलन बारे तो कदे कह भी नहीं सकते इन्हों भी पता है जी दिल्ली सेंटर की सरकार है इन्होंने इन्हों कई नब्जा दब रखी है तो लोड़ पैण पर जो कोई मूँह खोलता है उन्होंने उदों ही नब्ज कुटी जानी है किन्ने केस ने ईडी दे एनफोर्समेंट डायरेक्टर दे जिहड़े कैप्टन अमरिंदर सिंह की फाइलों अजे दबिया पईआं ने जदों भी कोई इशारा हुंदा कोई बोलण की कोशिश करता है वह उदों तो ही कहने नब्ज कुट हो जानी है ये सब सियासत है इन्हों पता है कदों की कर रहे हैं गली बाती अंदोलन की हमायत हो रही है किता कराया कुछ नहीं आप जमीनी पद्धर से देख लीए रही गल दूजी करो लॉकडाउन बारे मैं ये कहना चाहना भी भारत की सरकार आप दुनिया की सरकार देख लीए जो डिवेलपिंग कंट्री ने अगर लॉकडाउन लगता कला यह नहीं है भी लोगों आप घर बाड़ दीए सिर्फ वो तो नहीं है लॉकडाउन लॉकडाउन की परिभाषा आप जो पूरी पढ़ीए तो लोगों खर्च तक दिता जाता है बकायदा कैनेडा अमेरिका दो दो हज़ार डॉलर पर मंथ गया गया फंड दिता बच्चों पढ़ाइया स्पोंसर हुई चाहे ऑनलाइन सगिया है पर परसन दो हज़ार डॉलर गया अपने इतने पर महीना खर्चा देना तो एक पासे जिहड़ा राशन बंट रहे थे वह भी प्राइवेट संस्थावां बंट रही सी सरकार का थैला पिछों तुरदा सी चाली किलो का इतने पहुँचता सी चार किलो का खर्च वह भी तां जे पंजाह बंदयां दे नाम लिखे हुए तो छे बंदयां दे घर आउंदे सीगे थैले तो सरकार ने पैसे तो की देने खर्चे वास्ते महीना तो जिहड़ा राशन पहुँचा वह भी प्राइवेट संस्थावां ने वंडिया ला लो सिख संस्था ला लो
कोई खालसा एड ला लो, सारा राशन इन्हों के थ्रू गया, सरकार वालों पहुंचे कि कुछ भी नहीं। पर महीना तुम खर्चा तो की देना, राशन नहीं प्रोवाइड कर सके एक गरीब घर, तुम जमीनी पद्धर से देख लो जिन्ना प्राइवेट संस्थावान ने घर राशन पहुँचाया, सरकार का एक नो एक जो प्रिंटड शैल थैला दिखा दो मैं किसी के घर पिया हो। सर सो तुसी सुनिया कि लोग किन्ने परेशान है, उन्हों का कहना है कि जी लॉकडाउन की परिभाषा हैगी, सरकार को पहला उस परिभाषा का पता होना चाहिए। लॉकडाउन का मतलब यह नहीं कि तुसी लोगों को घरों के ताड़ दो, करफ्यू का मतलब यह नहीं तुसी लोगों के काम धंधे बंद कर दो, उन्होंने बाहर निकलने तो औखा कर दो। हाँ जे सरकार करना चाहती है वो कहते जी सदके करे, पर लोगों को रोटी दे के जाए, उन्होंने जोड़े खर्चे है वो दे, जे किसी ने मकान की किश्त भरनी है वो दे, जे किसी ने दुकान की कोई किश्त भरनी है वो दे, मुलाजमान की जी तनखावं है वो सरकार दे, इस तो इलावा जोड़े होर खर्चे है वो सरकार चुके, फिर लोगों को भावें घर बिठा सकती है। पर लोगों का कहना है उन्होंने तो अपने बच्चों का ढिड पालना है। पर इस वेले एक तस्वीर होर भी देखने मिल रही है, जोड़े लोग बाहर निकलते हैं अपने कामों कारों, कई बार लेट हो जाते हैं, कई बार मास्क पाना भी भूल जाते हैं, 1500 तो लैके 2000 रुपये तक उन्होंने जुर्माने भी जोड़े है वो किए जा रहे हैं। कई थावां उत्ते पुलिस का डंडा हाले भी चल रहा, लोग काफ़ी परेशान है। सो प्रोग्राम तुसी लाइव देख रहे हो, तो करोना संकट को लैके जिस तरीके सख्ती की जा रही है भारत के, उस बारे तुहाडे की राय है, की विचार ने, की सोचते हो सरकारों को की कुछ करना चाहिए, तुसी भी प्रोग्राम का हिस्सा जरूर बने हो। स्क्रीन के उत्ते नंबर चल रहे हैं उस उत्ते कॉल करके। मलन साहब, लोग कह रहे हैं कि सरकार को लॉकडाउन तो करफ्यू की परिभाषा नहीं पता हैगी, सरकार लोगों को घरों के ताड़ देती है, पर जिहड़ियां आर्थिक सहूलत है जिवें अमरीका कनेडा वर्गे देश दे रहे हैं, भावें उन्होंने लोगों को घरों के बंद किया होया कि तुसी बाहर नहीं निकलना, पर $2000 उन्होंने खातों के जा रहे हैं, भारत सरकार नहीं पा रही, पंजाब सरकार नहीं मदद कर रही, इन्हों किवें देखते हो तुसी इस सख्ती नूं? सर जिथों तक मैं पंजाब की गल करदा या इंडिया के कुछ पार्ट्स की गल करदा, जिथे ते कोई पोलीटिकल रैली खास करके रूलिंग पार्टी की या ओपोजिट पार्टी की, खास करके रूलिंग पार्टी की गल करदा जी जी, जिथे किते रूलिंग पार्टी की कोई रैली है, कोई विआह दा फंक्शन है, कोई एहो जी चीज है, ते करोना उथे एक्चुअली गेट पास लग जांदा करोना लई, करोना गेट पास मांगदा कि भाजी इस विआह च जिवें नितिन गडकरी की बेटी की शादी सी जी जी, 10,000 गैसट आए सी उथे, गूगल बाबा दसदा है 10,000 गैसट आए सी, ते उहदे च मैं दसना चाहना जे 10,000 गैसट नूं सर्व कीता होएगा ते एटलीस्ट 1,000 वेटर ते होएगा, कारीगर वेटर राशन बनाने वाला बिलकुल जी, या 1500 होएगा, इहदा मतलब 11,500 बंदे नूं प्लस ओह ड्राइवर भी ले लो जिहड़े गड्डियां च सैलिब्रिटी आए आ उहनां दे ड्राइवर भी होणगे, ते 5,000 ड्राइवर भी होणगे, तो एवरेज 20,000 बंदे दी गैदरिंग, ते उत्थे करोना ने ना एक्चुअली गेट पास रखिया सी सर, भी मैं इत्थों अंदर नहीं जाणा, उहदों गेट पास नहीं सी मिल रहे, बाकी सारिआं नूं मिल रहा सी जी जी। इसे तरह फॉर्मर बीजेपी दी धनंजय उहनां दे बेटे दी शादी होई है, बीजेपी वेडिंग है, फॉर्मर कर्नाटका दे सीएम ने सारा आंकड़ा कढ़िया जी, उहनां दी गौड़ा फैमिली सारी उत्थे आई है, और ईवन उस तो बाद गौड़ा फैमिली ते एलीगेशन भी लगी है कि कोरोना वायरस फैलाने वास्ते साउथ इंडिया दे गौड़ा फैमिली जिम्मेदार है। फिर उस तो बाद मैं कहां ते जे मैं नितिन गडकरी सर दी गल कीती सी, मुकेश अंबानी, रघुनाथ सिंह, अमित शाह, जिन्ने भी उद्धव ठाकरे अपने जिन्ने भी प्रोमिनेंट बंदे सी, हाल ही कैप्टन अमरिंदर सिंह होरां दे वी घर इक विआह होया, मैं तुहानू भी दसदा जी, उस तो पहला नेहा कक्कड़ दे आ जाईए, नेहा कक्कड़ ते भी सारा हॉलीवुड बॉलीवुड पहुंचे होया सी बिलकुल जी, मतलब कोरोना नूं गेट पास सिर्फ गरीब बंदे लई चाहिए। मैनूं एक गल दा जवाब दिओ, ते नाले रात नूं 9 बजे तों बाद कोरोना नहीं आएगा, ते आएगा ते सवेरे नहीं आएगा, शराब दे ठेकियां ते अनलिमिटेड भीड़ हो जाएगी उत्थे कोरोना नहीं आएगा, रेस्टोरेंट चा रेहड़ी ते मैं खोल खलो के गोल गप्पे खान लगांगा उत्थे कोरोना नहीं, मतलब एक कोरोना मैनूं लगदा एक पोलिटिकल स्टंट है, स्टंट है जिद्दां कि हरकतां हो रही है, भी जदों इहनां दा दिल करे कि मान लो जिवें आम आदमी पार्टी ने मोगा च रैली करनी है, ते हुण इहनां नूं घबराहट शुरू हो गई शायद, ते इहनां ने लॉकडाउन अनाउंस करता कि कोई दूसरी पार्टी फायदा ना चुके, करफ्यू फिर जे मतलब एक जिहड़ा मास्क है भाजी उह 70 तों 75 पैसे दा सरकार नूं कॉस्ट करदा, मैं कहना 1.5 रुपए दा कॉस्ट करदा, मैं डबल कीमत ला दिंदा, 2,000 रुपए च 1,333 मास्क आ जाणगे, ते 1,333 मास्क वास्ते मैं कहना 1,000 मास्क आ जाणगे, 1,000 मास्क वंडने आसान है कि खलो के सड़क ते 2,000 दा चलान कटना आसान है,
क्यों नहीं वह मास्क वंडे जा रहे, क्यों नहीं उन्होंने मास्क की डिस्पोजल, मैनू कोई सरकार जवाब दे दे, भावे लोकल मिनिस्ट्री दे रहे चाहे कोई भी लोकल बॉडी दे दे या मेडिकल वाले दे देन, भी क्या तुसी मास्क की डिस्पोजल या प्रोटेक्टिव इक्विपमेंट की डिस्पोजल की कीती अज तक? जी जी, कोई डिस्पोजल का साधन नहीं बनाया गया। मेरे हिसाब नाल परसनल इंटरस्ट, मान लो मैं रूलिंग चाहते मेरे परसनल इंटरस्ट विच कोरोना आ रहा है तो नहीं आ रहा, थानियां दे विच कंप्लेन लिखाण जाने ते कोरोना आ जाता है, ते ओही थानियां दे मुलाजम तौर नाल सड़कां दे बगैर मास्क तो भज्जे खड़दे ने उदों कोरोना नहीं आ रहा, चलान कट्टण वाली पार्टी मास्क पा के घूम रही है, ते ईवन तुसीं एसएसपी ऑफिस चल जाओ, चल जाओ किसी वेले स्ट्रिंग ऑपरेशन कर लो ते तुहानूं 90% मुलाजमां दे मास्क नहीं दिखेगा। मतलब असीं की शो करना चाह रहे हैं भी की चीज की है? फिर जे वैक्सीनेशन बनाई है तो वैक्सीनेशन मैं कहना इंडिया ने बहुत वधिया तरक्की की, ओहदे विच इम्यूनिटी नूं 95 to 98% ते लिआंदा, 3% लई किन्ने योगदान लाते गए ने मैनूं समझ नहीं आउंदी। भी तुहानूं इक मजेदार गल दसां सर, जिहड़ी सर्वे रिपोर्टां होईआं सी जिहड़े पिछे 9 महीने वाला लॉकडाउन सी, जी जी, शराब दे ठेके ते शराब दीआं बोतलां मुक्क चुकीआं सी, 2 नंबर दे रस्ते चों फिर चुकिया सी, ते शराब नूं खोलना इन्ना इंपोर्टेंट क्यों हो गया सी? सब्जियां ते प्रॉपर घर च नहीं सी पहुंच रहीआं, जी जी, ते ओह शराब दे ठेकियां ते इन्नी लंबी लाइन लगी, कोरोना फिर नहीं आया किसे नूं, जी जी। मैं हॉस्पिटल दी गल सुणाउणा, मेरे एक्सीडेंट ते तुसीं मैनूं ही लैके गए सी हॉस्पिटल, जी जी, और उसले कोरोना 12 नवंबर नूं दिवाली दे नेड़े तेजी च सी, ਮੈਨੂੰ ਐਮਰਜੈਂਸੀ ਚ ਲਿਜਾਇਆ ਗਿਆ, ਤੁਸੀਂ ਮੇਰੇ ਨਾਲ ਸੀ, ਕਿਸੇ ਦਾ ਕੋਰੋਨਾ ਟੈਸਟ ਹੋਇਆ? ਬਿਲਕੁਲ ਨਹੀਂ ਹੋਇਆ ਜੀ। ਤੇ ਉਸ ਤੋਂ ਬਾਅਦ ਮੈਂ ਓਪੀਡੀ ਚ ਜਾਣਾ ਆਪਣੇ ਫਾਲੋ ਅਪ ਲਈ, ਤੇ ਪਹਿਲਾਂ ਲਾਈਨ ਲੱਗੋ ਜੀ ਕੋਰੋਨਾ ਟੈਸਟ ਕਰਾਓ, ਜੇ ਉਹ ਰੈਪਿਡ ਟੈਸਟ ਹੈ ਔਰ 15 ਮਿੰਟ ਚ ਹੋ ਸਕਦਾ, ਨੋ ਡਾਊਟ, ਮੈਨੂੰ ਤੁਸੀਂ, ਮੈਂ ਉਸ ਵੇਲੇ ਐਮਰਜੈਂਸੀ ਪੇਸ਼ੈਂਟ ਆ, ਮੇਰੀਆਂ ਹੱਡੀਆਂ ਟੁੱਟੀਆਂ, ਮੈਂ ਸੀਰੀਅਸ ਵੀ ਹੋ ਸਕਦਾ, ਪਰ ਕੋਰੋਨਾ ਟੈਸਟ ਨੂੰ ਤਾਂ 15 ਮਿੰਟ ਹੀ ਲੱਗਦੇ ਆ ਨਾ, ਤੇ ਉਧਰ ਮੇਰਾ ਕੋਰੋਨਾ ਟੈਸਟ ਹੁੰਦਾ, ਚਲੋ ਮਰੀਜ਼ ਤਾਂ ਜ਼ਰੂਰ ਹੁੰਦਾ ਜੇ ਬਾਕੀਆਂ ਦਾ ਅਟੈਂਡੈਂਸ ਤਾਂ ਨਹੀਂ ਹੋ ਰਿਹਾ ਸੀ। ਮਲਤ ਸਾਹਿਬ ਆਪਣੀ ਗੱਲਬਾਤ ਜਾਰੀ ਰਹੇਗੀ, ਸਾਡੇ ਨਾਲ ਦਰਸ਼ਕ ਜੁੜੇ ਨੇ, ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਪਲੀਜ਼ ਹੈਲੋ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਲਾਈਵ ਲੌਂਚ, ਕੌਣ ਬੋਲ ਰਹੇ ਹੋ, ਕਿੱਥੇ ਬੋਲ ਰਹੇ ਹੋ? ਅੱਜ ਮੈਂ ਜੀ ਬਲਦੇਵ ਸਿੰਘ ਬੋਲ ਰਿਹਾ ਹਾਂ ਯੂਐਸਏ ਤੋਂ। ਹਾਂਜੀ ਬਲਦੇਵ ਸਿੰਘ ਜੀ, ਕੀ ਕਹਿਣਾ ਚਾਹੋਗੇ ਅੱਜ ਦੇ ਵਿਸ਼ੇ ਤੇ? ਹਾਂਜੀ ਵੇਖੋ, ਗੱਲ ਇਸ ਤਰ੍ਹਾਂ ਆ ਵੀ ਜਦੋਂ ਕੋਰੋਨਾ, ਆਪਾਂ ਇਹ ਨੀ ਕਹਿੰਦੇ ਵੀ ਕੋਰੋਨਾ ਹੈ ਨੀਗਾ, ਪਰ ਜਿਸ ਤਰ੍ਹਾਂ ਕੋਰੋਨਾ ਨੂੰ ਮਤਲਬ ਲੋਕਾਂ ਨੂੰ ਡਰਾਉਣਾ ਤੇ ਹੋਊਗਾ ਬਣਾ ਰਹੇ ਨਾ, ਇਹ ਇਹਨਾਂ ਦੀ ਗਲਤ ਆ। ਕਿਉਂਕਿ ਵੇਖੋ, ਅਸੀਂ ਹੁਣ ਜਿਹੜਾ ਗਰੀਬ ਹੈ ਨਾ, ਗਰੀਬ ਨੇ ਰੋਟੀ ਤਾਂ ਖਾਣੀ ਆ, ਜਿਹਨੂੰ ਉਹ ਰੋਟੀ ਨੀ ਮਿਲਦੀ ਤੇ ਉਹਨੇ ਭੁੱਖਾ ਮਰਨਾ, ਤੇ ਜੇ ਉਹ ਭੁੱਖਾ ਮਰਦਾ ਆ ਤੇ ਫਿਰ ਉਹਦੇ ਵਾਸਤੇ ਕੋਰੋਨਾ ਦੇ ਮਤਲਬ ਬਰਾਬਰ ਗੱਲ ਹੋ ਗਈ ਨਾ, ਵੀ ਜੇ ਕੋਰੋਨਾ ਨਾ ਮਰਨਾ ਤੇ ਫਿਰ ਉਹਨੇ ਭੁੱਖਾ ਮਰਨਾ, ਇੱਕ ਹੀ ਗੱਲ ਹੋ ਗਈ ਨਾ, ਮਰਨਾ ਪੈਣਾ ਉਹਨੂੰ, ਠੀਕ ਨੀ? ਬਿਲਕੁਲ। ਹੁਣ ਵੇਖੋ, ਅਸੀਂ ਅਮਰੀਕਾ ਚ ਰਹਿ ਰਹੇ ਅਮਨ ਜੀ, ਇੱਥੇ ਹੁਣ ਅਸੀਂ, ਮੈਨੂੰ ਤਕਰੀਬਨ 1 ਸਾਲ ਤੋਂ ਉੱਪਰ ਹੋ ਗਿਆ ਮੈਨੂੰ ਕੰਮ ਛੱਡੇ ਨੂੰ। ਸਾਨੂੰ ਪਹਿਲਾਂ ਇਹਨਾਂ ਨੇ $750 ਵੀਜ਼ਾ ਦਿੱਤਾ ਆ ਪਹਿਲੇ 3-4 ਮਹੀਨੇ, ਫਿਰ ਠੀਕ ਨੀ, ਉਹ ਤੋਂ ਬਾਅਦ ਸਾਨੂੰ ਹੁਣ ਮਤਲਬ ਇਹ $500 ਸਾਨੂੰ ਵੀਜ਼ਾ ਦੇ ਰਹੇ ਆ ਇੱਥੇ ਘਰ ਬੈਠਿਆਂ ਨੂੰ, ਠੀਕ ਨੀ, ਜਦੋਂ ਕਿ ਇੱਕ ਆਦਮੀ ਜਿਹੜਾ ਵਾ ਇੱਥੇ 200-250 ਰੁਪਏ ਦੇ ਵਿੱਚ ਜਿਹੜੀ ਰੋਟੀ ਪਾਣੀ ਸੋਹਣੀ ਖਾ ਸਕਦਾ ਡਾਲਰ ਦੇ ਵਿੱਚ, ਠੀਕ ਹੈ। ਹੁਣ ਇਹ ਕਿਸੇ ਨੂੰ ਰੋਟੀ ਦਾ ਦੇ ਰਹੇ, ਕਿਉਂਕਿ ਚਲੋ ਜੇ ਕਿਸੇ ਨੂੰ ਬਹੁਤੇ ਪੈਸੇ ਨੀ ਦੇਣੇ, ਕਮ ਸੇ ਕਮ ਜਿਹੜਾ ਗਰੀਬ ਆਦਮੀ ਆ ਉਹਨੂੰ ਰੋਟੀ ਦਾ ਦੇਣ, ਉਹਦਾ ਰੋਟੀ ਦਾ ਕੋਈ ਇੰਤਜ਼ਾਮ ਕਰਨ, ਉਹ ਤਾਂ ਕੋਈ ਕਰਦੇ ਨੀ ਗੇ, ਉਹ ਤਾਂ ਆਪ ਲੁੱਟ ਖਾਈ ਜਾਂਦੇ ਨੇ, ਆਪ ਇਹਨਾਂ ਨੇ ਮਤਲਬ ਕਰੋੜਾਂ ਰੁਪਏ ਅਰਬਾਂ ਰੁਪਏ ਇਕੱਠੇ ਕਰਕੇ ਇਹਦੇ ਆਪਣੀ ਝੋਲੀਆਂ ਚ ਪਾਈ ਜਾਂਦੇ ਨੇ, ਤੇ ਗਰੀਬ ਜਿਹਾ ਜਿਹਨੂੰ ਰੋਟੀ ਚਾਹੀਦੀ ਉਹਨੂੰ ਰੋਟੀ ਵੀ ਆਉਂਦੇ ਵੀ ਤੂੰ ਰੋਟੀ ਵੀ ਨਾ ਕਮਾ, ਤੂੰ ਘਰ ਬਹਿ ਜਾ, ਠੀਕ ਨੀ, ਤੇ ਤੈਨੂੰ ਅਸੀਂ ਦੇਣਾ ਕੁਛ ਨੀਗਾ, ਤੈਨੂੰ ਅਸੀਂ ਕਰੋਨੇ ਨਾਲ ਮਰਨਾ, ਤੈਨੂੰ ਅਸੀਂ ਭੁੱਖੇ ਮਾਰਨਾ ਹੈ, ਠੀਕ ਨੀ। ਏਡੀ ਜਿਹੜੀ ਮਤਲਬ ਏਡੀ ਮਤਲਬ ਇਹ ਗਲਤ ਪਾਲਿਸੀ ਹੈ ਗੌਰਮੈਂਟ ਦੀ। ਵੇਖੋ, ਮੋਦੀ ਸਾਹਿਬ ਨੇ ਕਿਹਾ ਸੀ ਕਿ ਮੈਂ 15-15 ਲੱਖ ਰੁਪਇਆ ਦਊਗਾ, ਤੁਸੀਂ ਮੈਨੂੰ ਜਿਤਾਓਗੇ, ਤੇ ਹੁਣ 15 ਲੱਖ ਛੱਡੋ ਇਹਨਾਂ ਨੂੰ, ਚਾਰੇ ਨੂੰ ਲੱਗੇ 50-50 ਹਜ਼ਾਰ ਦੇ ਦੇਣ, ਤਾਂ ਕਿ ਇਹ ਚਾਰੇ 2-4 ਮਹੀਨੇ ਪਾਸਾ ਵੀ ਰੋਟੀ ਖਾ ਲੈਣ, ਉਹ ਤਾਂ ਉੱਧਰ ਤਾਂ ਕਿਸੇ ਦਾ ਖਿਆਲ ਨੀਗਾ। ਫਿਰ ਦੂਸਰੀ ਗੱਲ ਇਹ ਆ ਅਮਨ ਜੀ, ਤੁਸੀਂ ਦੇਖ ਰਹੇ ਹੋ ਕਿ ਇਹ ਜਿਹੜੇ ਹੁਣ ਅਕਾਲੀਆਂ ਨੇ 2 ਰੈਲੀਆਂ ਕੀਤੀਆਂ ਨੇ ਜਿਹਦੇ ਵਿੱਚ ਮਤਲਬ 50-60 ਲੱਖ ਰੁਪਇਆ ਬੰਦਾ ਹੋਊਗਾ, ਉੱਥੇ ਉਹਨੂੰ ਉੱਥੇ ਉਹ ਕੈਪਟਨ ਨੂੰ ਦਿਖਦੇ, ਫਿਰ ਜਿਹੜੇ ਮਤਲਬ ਆਪ ਰੈਲੀਆਂ ਕਰ ਰਹੇ ਆ ਉਹ ਉਹਨਾਂ ਨੂੰ ਨੀ ਦਿਖਦੇ, ਜਿਹੜੇ ਮਤਲਬ ਉੱਥੇ ਉੱਥੇ ਲਸ਼ਕਰਾਂ ਹੋਈਆਂ, 50-60 ਲਸ਼ਕਰਾਂ ਹੋ ਰਹੀਆਂ ਨੇ ਲਸ਼ਕਰਾਂ ਦੇ ਵਿੱਚ, ਉੱਥੇ ਲੱਖਾਂ ਬੰਦੇ ਇਕੱਠੇ ਕਰ ਰਹੇ ਨੇ, ਉੱਥੇ ਕੋਰੋਨਾ ਨੀ ਆਉਂਦਾ। ਬਲਦੇਵ ਸਿੰਘ ਜੀ, ਇੱਕ ਮੇਰਾ ਸਵਾਲ ਤੁਹਾਨੂੰ ਜ਼ਰੂਰ ਹੈਗਾ, ਬਲਦੇਵ ਸਿੰਘ ਜੀ ਮੇਰਾ ਸਵਾਲ ਤੁਹਾਨੂੰ ਵੀ ਹੈਗਾ, ਕਿਉਂਕਿ ਸਟਾਰਟਿੰਗ ਵਿੱਚ ਜਿਵੇਂ ਤੁਸੀਂ ਕਿਹਾ ਕਿ ਖੈਰ ਇਹ ਨਹੀਂ ਕਹਿ ਸਕਦੇ ਕੋਰੋਨਾ ਹੈ ਜਾਂ ਨਹੀਂ ਹੈਗਾ, ਪਰ ਦੂਜੇ ਪਾਸੇ ਜਿਵੇਂ ਤੁਸੀਂ ਉਦਾਹਰਨਾਂ ਦਿੱਤੀਆਂ ਨੇ ਉਹਨਾਂ ਤੋਂ ਸਾਫ਼ ਇਹ ਸੰਕੇਤ ਤੁਹਾਡੀ ਗੱਲਾਂ ਤੋਂ ਲੱਗ ਰਿਹਾ ਕਿ ਤੁਸੀਂ ਵੀ ਮੰਨ ਰਹੇ ਹੋ ਕਿ ਕੋਰੋਨਾ ਉਸ ਲੈਵਲ ਦਾ ਹੈ ਨਹੀਂ ਜਿੰਨਾ ਰੌਲਾ ਪਾਇਆ ਜਾ ਰਿਹਾ। ਇੱਕ ਸਵਾਲ ਮੈਂ ਤੁਹਾਨੂੰ ਇਹ ਪੁੱਛਣਾ ਚਾਹੁੰਦਾ, ਜਿਵੇਂ ਕਿਸਾਨ ਅੰਦੋਲਨ ਚੱਲ ਰਿਹਾ, ਦਿੱਲੀ ਦੀਆਂ ਬਰੂਹਾਂ ਦੇ ਉੱਤੇ ਲੱਖਾਂ ਦੀ ਗਿਣਤੀ ਦੇ ਵਿੱਚ ਕਿਸਾਨ ਬੈਠੇ ਹੋਏ ਨੇ,
उत्थे हाल तक कोरोना का केस क्यों नहीं आया, उत्थे पत्रकार भी जाते हैं, उत्थे जिस तरीके आप गल करिए सीधे तौर पर तो उत्थे ना तो कोई मास्क पाँगा, शरेआम एक दूजे नाल रहिंदे ने, ते वक वक भाईचारे दे लोग एक कट्ठे थाली भी सेवा करते नज़र आते हैं, लंगर खाते नज़र आते हैं, कतारा में बैठे होंगे ने, ते जो भी लंगर चलते हैं तो आप पीड़ा उत्थे वड्डियां देखते हैं। कि कारण मनते हो कि फिर किसान अंदोलन कोरोना क्यों नहीं हो रहा, तो बाहर कोरोना का इन्ना ज़्यादा खौफ क्यों आ गया? अमर जी मैं तुम दसा पिताजी मेरे पिछले तो गल हुई थी, मैं मतलब पिछले मतलब जाके मैं गया इतों गया अपने अमरीका तो तिबन तिबन 17 फरवरी गया एक हफ्ता मैं उत्थे खुद रह के आया एक मतलब उस अंदोलन मैं एक हफ्ता खुद बतीत किया और उत्थे मतलब जो टिकरी बॉर्डर आ जा मतलब सिंघू बॉर्डर आ उत्थे तिबन तिबन मेरे हिसाब के 70-80 हज़ार बंदा दोवां थाई है ठीक है और मैं दोवें थाई रह के आया वा मतलब उत्थे मैनू एक भी केस नहीं आया और लोकी उत्थे बिल्कुल किसी ने भी एक बंदे ने उत्थे मास्क नहीं पाया होया लोकी इकट्ठे बह के उत्थे जिहड़े हरियाणे वाले आ इकट्ठे 20-20 बंदे बह इकट्ठे हुक्का पी रहे ने रोटियां लंगर खा रहे ने उत्थे सब कुछ मतलब चल रहा वा एक बंदे नूं उत्थे कोरोना क्यों नहीं हो रहा कोरोना जिहड़ा वा इह मतलब जिथे बंदे लख लख बंदा इकट्ठा उत्थे कोरोना नहीं हो रहा ते जिथे मतलब जिहड़े बंदे चाहे 2-4 बंदे काम कर जाते हैं या 1-2 बंदे मतलब बाजार में कोई सौदा लेने जाते हैं उसे कोरोना आ जाता है ये गवर्नमेंट की पॉलिसी। दूसरी तुम अमर जी देख रहे हो कि मतलब जो आप मोस्टली बंदे जड़े ने 80% बंदे ने 9 बजे के बाद सौ जाते हैं ठीक नहीं जे कोई बंदे जो काम करने वाले बाहर फिरते हैं मजबूरी होंगी रोटी घर बह खा लो ऐसी कर्फ्यू लाता वा ठीक है बाहर ना निकलो जो उन्होंने देना तो कुछ नहीं गया उन्होंने सख्ती करनी है उन्होंने जुर्माने करने जो बंद रोटी कमा नहीं सकता फर के कर्फ्यू ला के मतलब फिर मुड़के मतलब हाथ मारी है पुलिस वाला मुड़के मैं फिर मतलब अपने लीडर को फोन ला के मैंने फोन फड़ाया मुड़के जाओ तुम हूं ये कोई गल थोड़ी है कोई कानून थोड़ा कोई लखां दी तादाद च साडे किसान वीर पूरे परेशान ने या जो भी ने एक तसद्द च बैठे ने मीह नेरी कणी ठंड हर चीज उन्हां नूं लग रही है और उहदे उहनूं उहदा सामना कर रहे बिलकुल जी उस लाइन दे अंदर मास्क नाम दी कोई चीज नहीं इको थां दे लंगर बन रहे हजारां लोग उत्थे लंगर भी खा रहे ने बिल्कुल पका भी रहे ने भांडे भी धो रहे ने कपड़े धोते जा रहे ने टॉयलेट वास्ते भी खड्डे कीते ने कोई टॉयलेट वास्ते कोई स्पेशल टॉयलेट्स नहीं किसी ने बना के दित्तिया ठीक है उत्थे बंदे बीमार भी पै रहे ने उन्हां नूं दवाइयां भी दित्तियां जा रहीआं ते उह जिहड़ा बैरियर इन्हां ने लाए सीमेंट दे उस तों बाद तुसीं आ जाओ चाहते हो मैं ਐਗਰੀਕਲਚਰ ਲੈਂਡ ਦੇ ਉੱਪਰ ਤੁਸੀਂ ਬੈਨ ਦੀ ਗੱਲ ਕਰ ਰਹੇ ਹੋ ਐਗਰੀਕਲਚਰ ਲੈਂਡ ਨੂੰ ਤੁਸੀਂ ਅੱਗੋਂ ਮੰਨ ਲਓ ਸਿਟੀਜ਼ਨ ਬਣ ਚੁੱਕੇ ਹੋ ਪਰ ਤੁਹਾਡੀ ਪੁਰਾਣੀ ਐਨਸੈਸਟਰ ਲੈਂਡ ਚੱਲੀ ਆ ਰਹੀ ਹੈ ਉੱਤੋਂ ਵੀ ਰਹਿਣੀ ਹੈ ਉਹਦੇ ਤੇ ਤੁਹਾਡਾ ਅਧਿਕਾਰ ਰਹਿਣਾ ਜੀ ਜੀ ਪਰ ਤੁਸੀਂ ਨਵੀਂ ਕੰਪਨੀ ਚਾਹੋਗੇ ਉੱਤੇ ਬੈਨ ਲੱਗੇਗਾ ਉਹਦਾ ਇੱਕ ਬੈਨ ਨਹੀਂ ਹੈ ਉਹਦੇ ਤੇ ਵੀ ਉਹ ਵੀ ਇੱਕ ਪ੍ਰੋਸੀਜਰ ਹੈ ਤੁਸੀਂ ਉਹਨੂੰ ਕਿਸੇ ਤਰੀਕੇ ਨਾਲ ਬਾਏ ਕਰ ਸਕਦੇ ਹੋ ਠੀਕ ਹੈ ਜੀ ਔਰ ਇਸ ਤੋਂ ਇਲਾਵਾ ਜਿਹੜੀ ਉਹਦੇ ਤੋਂ ਐਗਰੀਕਲਚਰ ਤੋਂ ਇਨਕਮ ਹੋ ਰਹੀ ਹੈ ਜੇ ਇੰਡੀਆ 'ਚ ਰੱਖ ਰਹੇ ਹੋ ਤੇ ਉਹਨੂੰ ਤੁਸੀਂ ਕਿਸ ਤਰ੍ਹਾਂ ਡਿਕਲੇਅਰ ਕਰਨਾ ਹੈ ਉਹਦੀ ਰਿਟਰਨ ਭਰਨੀ ਜ਼ਰੂਰੀ ਹੈ ਜੇ ਤੁਸੀਂ ਕੱਲ ਉਹਨੂੰ ਫੋਰਨ ਲੈ ਕੇ ਜਾਣਾ ਹੈ ਤੇ ਫਟਕਾ ਲਾ ਇੱਕ ਲੱਗਦਾ FATCA
ਫਟਕਾ ਲਾ ਫੋਰਨ ਦੀ ਟ੍ਰਾਂਜੈਕਸ਼ਨ ਦਾ ਇੱਕ ਟੈਕਸ ਹੁੰਦਾ ਉਹ ਸਾਨੂੰ ਕਲੀਅਰ ਕਰਨਾ ਪਏਗਾ ਤੇ ਅਸੀਂ ਆਪਣੇ ਸਾਰਾ ਪੈਸਾ ਚਾਹੇ ਜ਼ਮੀਨ ਵੇਚੀ ਦਾ ਤੇ ਚਾਹੇ ਉਹਦੀ ਫਸਲ ਦਾ ਅਸੀਂ ਉਹ ਪੈਸਾ ਆਪਣਾ ਟ੍ਰਾਂਸਫਰ ਵੀ ਕਰਾ ਸਕਦੇ ਜੀ ਕਿਉਂਕਿ ਤੁਸੀਂ ਇਸ ਵੇਲੇ ਬਾਹਰ ਦੇ ਸਿਟੀਜ਼ਨ ਨਾਗਰਿਕ ਬਣ ਚੁੱਕੇ ਹੋ ਤੁਸੀਂ ਆਪਣਾ ਇੱਕ ਓਸੀਆਈ ਕਾਰਡ ਬਲਵਿੰਦਰ ਸਿੰਘ ਜੀ ਤੁਸੀਂ ਜਵਾਬ ਜਿਹੜਾ ਹੈਗਾ ਤਸੱਲੀ ਬਖਸ਼ ਟੀਵੀ ਸਕਰੀਨ ਤੇ ਸੁਣ ਸਕਦੇ ਹੋ ਸ਼ੁਕਰੀਆ ਜੀ ਓਕੇ ਥੈਂਕ ਯੂ ਜੀ ਜੀ ਥੈਂਕ ਯੂ ਸਰ ਜੀ ਜੀ ਤੇ ਤੁਸੀਂ ਆਪਣਾ ਓਸੀਆਈ ਕਾਰਡ ਬਣਵਾ ਸਕਦੇ ਹੋ ਤੇ ਆਪਣੇ ਕਿਸੇ ਵੀ ਫਾਈਨੈਂਸ਼ੀਅਲ ਐਕਸਪਰਟ ਨੂੰ ਇੰਡੀਆ 'ਚ ਇਨਵੋਲਵ ਰੱਖੋ ਜੇ ਤੁਹਾਡੀ ਕਮਾਈ ਕਿਸੇ ਲਿਮਿਟ ਤੋਂ ਜ਼ਿਆਦਾ ਹੈ ਤੇ ਡੈਫੀਨੇਟਲੀ ਟੈਕਸ ਰਿਟਰਨਾਂ ਚਾਹੇ ਨਿਲ ਦੀਆਂ ਹੀ ਸਹੀ ਉਹ ਸ਼ੋ ਕਰਕੇ ਭਰ ਕੇ ਉਹਦੇ ਮੁਤਾਬਕ ਆਪਣਾ ਪੈਸਾ ਟ੍ਰਾਂਸਫਰ ਕਰਨਾ ਮੇਰੀ ਇਹ ਪਰਸਨਲ ਸਲਾਹ ਹੈ ਕੱਚੇ ਤੌਰ ਤੇ ਕਿਸੇ ਉਹ ਜਿਹੜੇ ਕਬੂਤਰਬਾਜ਼ ਨੇ ਜਾਂ ਕੋਈ ਅੰਗੜੀਆ ਸਰਵਿਸ ਹੈ ਜਾਂ ਹਵਾਲਾ ਦੇ ਰਸਤੇ ਪੈਸਾ ਨਾ ਲੈ ਕੇ ਜਾਣਾ ਜੀ ਜੀ ਕੱਲ ਨੂੰ ਲੇਟਰ ਆਨ ਦਿੱਕਤ ਆ ਸਕਦੀ ਹੈ ਤੁਸੀਂ ਮੇਰੇ ਨਾਲ ਲੇਟਰ ਆਨ ਫੋਨ ਤੇ ਗੱਲ ਕਰ ਲੈਣਾ ਤੁਹਾਡੇ ਕੋਲੋਂ ਮੈਂ ਤੁਹਾਡੀ ਇੰਟਰਨਲ ਗੱਲ ਚੰਗੀ ਤਰ੍ਹਾਂ ਸਮਝ ਕੇ ਤੁਹਾਨੂੰ ਮੈਂ ਉਹਦੇ ਤੇ ਪ੍ਰੋਪਰ ਤੁਹਾਨੂੰ ਉਹਦਾ ਜਵਾਬ ਦੇ ਦਿਆਂਗਾ ਜੀ ਸੋ ਮਲਨ ਸਾਹਿਬ ਤੁਸੀਂ ਦੱਸ ਰਹੇ ਸੀ ਜਿਹੜੇ ਬੈਰੀਗੇਡਿੰਗ ਕਰ ਦਿੱਤੀ ਗਈ ਉਸ ਤੋਂ ਬਾਅਦ ਦੀ ਗੱਲ ਕਰ ਰਹੇ ਸੀ ਬੈਰੀਗੇਡਿੰਗ ਕਰਦੀ ਹੈ ਉਸ ਤੋਂ ਬਾਅਦ ਤੁਸੀਂ ਦੋ ਭਰਾ ਜੇ ਇੱਕੋ ਘਰ ਚੋਂ ਇੱਕੋ ਬੈਡਰੂਮ ਚੋਂ ਸੁੱਤੇ ਉੱਠ ਕੇ ਤੁਸੀਂ ਕਾਰ 'ਚ ਜਾ ਰਹੇ ਹੋ ਦਿੱਲੀ ਪੁਲਿਸ ਉਹ ਦੋ ਬੰਦਿਆਂ ਦਾ ਵੀ 2000 ਦਾ ਚਲਾਨ ਕਰ ਸ਼ੀਸ਼ੇ ਬੰਦ ਕਰਕੇ ਬੈਠੇ ਹੋ ਮੈਂ ਤੇ ਮੇਰੀ ਵਾਈਫ ਵੱਲੋਂ ਸ਼ੀਸ਼ੇ ਬੰਦ ਕਰਕੇ ਕਾਰ 'ਚ ਬੈਠੇ ਹਾਂ ਤੇ ਮੇਰੀ ਤੇ ਮੇਰੀ ਵਾਈਫ ਦਾ ਵੀ ਚਲਾਨ ਕੱਟ ਰਹੀ ਹੈ ਦਿੱਲੀ ਪੁਲਿਸ ਬਟ ਮਤਲਬ ਕੀ ਨੌਨਸੈਂਸ ਹੋ ਰਿਹਾ ਮੈਨੂੰ ਸਮਝ ਨਹੀਂ ਆ ਰਹੀ ਜਦਕਿ ਉਹਨਾਂ ਦਾ ਕੋਈ ਸੰਤਰੀ ਮੰਤਰੀ ਕਾਰ 'ਚ ਲੰਘ ਰਿਹਾ ਹੁੰਦਾ ਤੇ ਉਹਨੇ ਮਾਸਕ ਨਹੀਂ ਪਾਇਆ ਹੁੰਦਾ ਉਹਦੀ ਗੱਡੀ 'ਚ ਵੀ ਅੱਗੇ ਡਰਾਈਵਰ ਨਾਲ ਗਨਮੈਨ ਤੇ ਨਾਲ ਉਹ ਆਪ ਹੁੰਦਾ ਜਦਕਿ ਤਿੰਨੋਂ ਬੰਦੇ ਅਲੱਗ ਲੋਕੇਸ਼ਨਾਂ ਤੋਂ ਆਉਂਦੇ ਆਪਣੀ ਬੀਬੀ ਨਾਲ ਸੇਮ ਬੈਡਰੂਮ 'ਚ ਆਊਂਗਾ ਸੇਮ ਘਰ 'ਚ ਆਊਂਗਾ ਸੇਮ ਥਾਲੀ 'ਚ ਰੋਟੀ ਖਾਵਾਂਗੇ ਤੇ ਸੇਮ ਗੱਡੀ 'ਚ ਟਰੈਵਲ ਕਰਾਂਗੇ ਮੇਰਾ ਤੇ ਵਾਈਫ ਤੇ ਰਿਸ਼ਤਾ ਹੈ ਤੇ ਹੁਣ ਮੈਂ ਪੁੱਛਾਂ ਤੇ ਉਹ ਜਿਹੜਾ ਸੰਤਰੀ ਜਾਂ ਮੰਤਰੀ ਹੈ ਉਹਦਾ ਉਹਦੇ ਡਰਾਈਵਰ ਨਾਲ ਤੇ ਉਹਦਾ ਉਹਦੇ ਗਨਮੈਨ ਨਾਲ ਵੀ ਇਹੋ ਜਿਹਾ ਰਿਸ਼ਤਾ ਕਿ ਉਹ ਮਾਸਕ ਕੋਈ ਗੱਲ ਨਹੀਂ ਤੁਸੀਂ ਭਾਜੀ ਆਪਾਂ ਨਾ ਜਦੋਂ ਥੋੜਾ ਜਿਹਾ ਮਾਹੌਲ ਠੀਕ ਹੁੰਦਾ ਅਸੀਂ ਹਾਈਕੋਰਟ ਵਾਲੀ ਰੋਡ ਤੇ ਸਟ੍ਰਿੰਗ ਆਪਰੇਸ਼ਨ ਕਰਨਾ ਹੈ ਜੀ ਜੀ ਤੁਸੀਂ ਪਹਿਲਾਂ ਹੀ ਦੱਸ ਦੋਗੇ ਮਸਲਾ ਠੀਕ ਉੱਥੇ ਪਹਿਲਾਂ ਹੀ ਚੌਕਸ ਹੋ ਜਾਣਗੇ ਉਹ ਕੁੱਤੋਂ ਮਾੜੀਆਂ ਨੇ ਉਹ ਠੀਕ ਹੀ ਨਹੀਂ ਹੋ ਸਕਦਾ ਅੱਛਾ ਜੀ ਮੈਂ ਤੁਹਾਨੂੰ ਸ਼ਰਿਆਮ ਟੀਵੀ ਤੇ ਕਹਿ ਰਿਹਾ ਜਿੰਨੀਆਂ ਸੰਤਰੀ ਮੰਤਰੀ ਦੀਆਂ ਗੱਡੀਆਂ ਆਣਗੀਆਂ ਮਤਲਬ ਜਿਨ੍ਹਾਂ ਨੂੰ ਲਾਲ ਬੱਤੀ ਵਾਲੀਆਂ ਗੱਡੀਆਂ ਕਹਿੰਦੇ ਸੀ ਡਰਾਈਵਰ ਨੇ ਬੈਲਟ ਨਹੀਂ ਲਾਈ ਹੋਈ ਇੱਕ ਵੀ ਪੁਲਿਸ ਵਾਲੇ ਨੇ ਬੈਲਟ ਨਹੀਂ ਲਾਈ ਹੋਈ ਦਿੱਲੀ 'ਚ ਪਿਛਲੀ ਬੈਲਟ ਵਾਲੇ ਨੂੰ ਬੈਲਟ ਰਾਣੀ ਅਲਾਊਡ ਹੈ ਪਵਿਲੀਅਨ ਸਿਟਰ ਨੂੰ ਵੀ ਠੀਕ ਹੈ ਵਿਧਾਨ ਸਭਾ ਦੇ ਬਾਹਰ ਵੀ ਜਿਹੜੇ ਲੀਡਰ ਆਉਂਦੇ ਨੇ ਆ ਕੇ ਮੀਡੀਆ ਅੱਗੇ ਬਿਨਾਂ ਮਾਸਕ ਤੋਂ ਬੋਲਦੇ ਨਜ਼ਰ ਆਉਂਦੇ ਨੇ ਮੀਡੀਆ ਦੇ ਵਿੱਚ ਘੁੰਮਦੇ ਰਹੇ ਨੇ ਹੁਣ ਵਿਧਾਨ ਸਭਾ ਦਾ ਜਿਹੜਾ ਬਜਟ ਸੈਸ਼ਨ ਖਤਮ ਹੋ ਕੇ ਹਟਿਆ ਤੇ ਉਹ ਠੀਕ ਠਾਕ ਰਿਹਾ ਉਸਦੇ ਬਾਵਜੂਦ ਵੀ ਕੋਰੋਨਾ ਦੇ ਵਿੱਚ ਵੀ ਤੇ ਪੱਤਰਕਾਰ ਵੀ ਭਾਈਚਾਰਾ ਸਭ ਠੀਕ ਹੈ ਜੀ IPL ਦਾ ਮੈਚ ਇੰਡੀਆ 'ਚ ਹੋਣਾ ਸੀ ਆਪਣੇ ਬਜਟ ਨੂੰ ਬਣਾਉਣ ਲਈ ਆਪਣੀ ਰੈਵਨਿਊ ਜਨਰੇਟ ਕਰਨ ਲਈ ਜਿਹੜੀ ਕਿਹੜੇ ਮਹੀਨੇ 'ਚ ਮੈਂ ਤੁਹਾਨੂੰ ਦੱਸਦਾ ਇਹ ਦੁਬਈ ਵਿੱਚ ਇਹਨਾਂ ਨੇ ਸ਼ਿਫਟ ਕੀਤਾ ਚੇਨਈ ਸੁਪਰ ਕਿੰਗ ਤੇ ਬਾਕੀ ਪਲੇਅਰ ਨੇ ਰਲ ਕੇ ਕਿਆ ਮਤਲਬ ਉੱਥੇ ਕੋਰੋਨਾ ਨਹੀਂ ਹੈਗਾ ਤੇ ਇੱਥੇ ਹੈਗਾ ਕਿ ਇੱਥੇ ਹੈਗਾ ਤੇ ਉੱਥੇ ਨਹੀਂ ਹੈਗਾ ਜੀ ਕੀ ਚੱਕਰ ਸੋ ਮਲਨ ਸਾਹਿਬ ਬਿਲਕੁਲ ਮੈਂ ਤੁਹਾਡੇ ਤੇ ਵੀ ਆਉਣਾ ਮੈਂ ਆਪਣੇ ਦਰਸ਼ਕਾਂ ਨੂੰ ਦੱਸ ਦੇਣਾ ਚਾਹੁੰਦਾ ਕਿ ਅੱਜ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਨੇ ਕੁਝ ਹੋਰ ਸਖਤੀਆਂ ਜਿਹੜੀਆਂ ਕੋਰੋਨਾ ਨੂੰ ਲੈ ਕੇ ਕੀਤੀਆਂ ਹੈਗੀਆਂ ਨੇ ਲੋਕਾਂ ਦੇ ਵਿੱਚ ਨਾਰਾਜ਼ਗੀ ਜ਼ਰੂਰ ਹੈਗੀ ਹੈ ਹਮਦਰਦ ਦੀਆਂ ਟੀਮਾਂ ਦੇ ਵੱਲੋਂ ਵੀ ਲਗਾਤਾਰ ਜ਼ਮੀਨੀ ਪੱਧਰ ਉੱਤੇ ਸਰਵੇ ਕੀਤੇ ਜਾ ਰਹੇ ਨੇ ਕਿ ਲੋਕ ਕੀ ਸੋਚਦੇ ਨੇ ਜਿਹੜੀਆਂ ਤਸਵੀਰਾਂ ਦੇਖਣ ਨੂੰ ਮਿਲੀਆਂ ਨੇ ਹੈਰਾਨ ਅਤੇ ਪਰੇਸ਼ਾਨ ਕਰਦੀਆਂ ਹੈਗੀਆਂ ਨੇ ਜਿਹੜੇ ਲੋਕ ਨੇ ਪੰਜਾਬ ਦੇ ਉਹ ਬਹੁਤ ਜ਼ਿਆਦਾ ਖਫਾ ਹੈਗੇ ਨੇ ਸਰਕਾਰ ਤੋਂ ਉਹਨਾਂ ਦਾ ਕਹਿਣਾ ਹੈ ਕਿ ਸਰਕਾਰ ਨੂੰ ਹੁਣ ਅਕਲ ਆ ਜਾਣੀ ਚਾਹੀਦੀ ਸੀ ਕਿ ਜਦੋਂ ਪਹਿਲਾਂ ਅਸੀਂ ਲੋਕਡਾਊਨ ਕੀਤਾ ਜਦੋਂ ਪਹਿਲਾਂ ਅਸੀਂ ਘਰਾਂ ਦੇ ਵਿੱਚ ਡੱਕੇ ਰਹੇ ਹਾਂ ਅਤੇ ਕਰਫਿਊ ਲੱਗਿਆ ਰਿਹਾ ਉਸ ਵੇਲੇ ਕੋਰੋਨਾ ਦੇ ਕਿੰਨੇ ਜ਼ਿਆਦਾ ਕੇਸ ਵਧੇ ਨੇ ਅਤੇ ਜਿਸ ਤੋਂ ਬਾਅਦ ਪੰਜਾਬ ਖੋਲ੍ਹ ਦਿੱਤਾ ਗਿਆ ਸੀ ਸਾਰਾ ਕੋਰੋਨਾ ਦੇ ਕੇਸ ਥੱਲੇ ਆ ਗਏ ਸੀ ਜਦੋਂ ਘਰਾਂ ਦੇ ਵਿੱਚ ਲੋਕਾਂ ਨੂੰ ਤਾੜਿਆ ਗਿਆ ਕੋਰੋਨਾ ਦੇ ਕੇਸ ਵਧੇ ਜਦੋਂ ਆਮ ਵਾਂਗੂ ਜ਼ਿੰਦਗੀ ਚੱਲਦੀ ਰਹੀ ਉਦੋਂ ਕੋਰੋਨਾ ਦੇ ਕੇਸ ਘਟੇ ਇਸ ਕਰਕੇ ਹੁਣ ਇੱਕ ਵਾਰ ਸਰਕਾਰ ਨੇ ਮੁੜ ਲੋਕਾਂ ਨੂੰ ਘਰਾਂ ਦੇ ਵਿੱਚ ਤਾੜ ਦਿੱਤਾ ਇੱਕ ਤਰੀਕੇ ਨਾਲ ਸਖਤੀਆਂ ਕਰ ਦਿੱਤੀਆਂ ਗਈਆਂ ਨੇ ਅਤੇ ਲੋਕਾਂ ਦੇ ਵਿੱਚ ਇਸ ਗੱਲ ਨੂੰ ਵੀ ਡਰ ਜ਼ਰੂਰ ਹੈਗਾ ਕਿ ਜਦੋਂ ਪਹਿਲਾਂ ਲੋਕਡਾਊਨ ਕਰਫਿਊ ਲੱਗਿਆ ਅਤੇ ਆਰਥਿਕਤਾ ਇੰਨੀ ਡਾਵਾਡੋਲ ਹੋ ਗਈ ਸੀ ਲੋਕ ਕਰਜ਼ਿਆਂ ਦੇ ਬੋਝ ਹੇਠਾਂ ਦੱਬੇ ਗਏ ਬਹੁਤ ਸਾਰੇ ਲੋਕਾਂ ਦੀਆਂ ਨੌਕਰੀਆਂ ਚਲੀਆਂ ਗਈਆਂ ਹਾਲੇ ਤੱਕ ਉਹਨਾਂ ਨੂੰ ਅਗਲਾ ਰਾਹ ਨਜ਼ਰ ਨਹੀਂ ਆ ਰਿਹਾ ਸੀ ਉੱਤੋਂ ਹੁਣ ਨਵੀਂ ਸਖਤੀ ਨੇ ਉਹਨਾਂ ਨੂੰ ਚਿੰਤਾ ਹੋਰ ਵਧਾ ਦਿੱਤੀ ਹੈ ਸੋ ਆਪਣੀ ਗੱਲਬਾਤ ਜਾਰੀ ਰਹੇਗੀ ਹੈਲੋ ਹੈਲੋ ਹਾਂਜੀ ਸਤਿ ਸ਼੍ਰੀ ਅਕਾਲ ਜੀ ਕੌਣ ਬੋਲ ਰਹੇ ਕਿੱਥੋਂ ਬੋਲ ਰਹੇ ਜੀ ਹਾਂਜੀ ਅਮਨ ਮੋਹਨ ਜੀ ਤੇ ਐਡਵੋਕੇਟ ਸਾਹਿਬ ਸਤਿ ਸ਼੍ਰੀ ਅਕਾਲ ਜੀ ਸਤਿ ਸ਼੍ਰੀ ਅਕਾਲ ਜੀ ਜੀ ਮੈਂ ਅਮਰੀਕ ਸਿੰਘ ਸੋਹਲ ਬੋਲਦਾ ਜੀ ਵਿਨੀਪੈਗ ਕੈਨੇਡਾ ਤੋਂ ਹਾਂਜੀ ਹਾਂਜੀ ਅਮਰੀਕ ਸਿੰਘ ਜੀ ਕੀ ਕਹਿਣਾ ਚਾਹੁੰਦੇ ਅੱਜ ਦੇ ਵਿਸ਼ੇ ਤੇ ਬਸ ਮੈਂ ਇਹੀ ਕਹਿਣਾ ਚਾਹੁੰਦਾ ਜੀ ਦੇਖੋ ਜੀ ਕਰੋਨਾ ਇੱਕ ਸਾਲ ਹੋ ਗਿਆ ਜੀ ਇੰਡੀਆ ਦੇ ਵਿੱਚ ਆਪਾਂ ਨੂੰ ਪੂਰੇ ਵਰਲਡ ਦੇ ਵਿੱਚ
ਤੇ ਇਹਦਾ ਕੁਛ ਸਮਝ ਨਹੀਂ ਆਉਂਦਾ ਕਿ ਕੋਈ ਇਮੇਜਿਨਰੀ ਚੀਜ਼ ਆ ਕੀ ਚੀਜ਼ ਆ ਇਹ ਕਰੋਨਾ। ਇੱਕ ਸਾਲ ਕੀ ਹੁਣ ਤਾਂ ਦੋ ਸਾਲ ਹੀ ਹੋ ਚੱਲੇ ਨੇ ਜੀ, ਡੇਢ ਸਾਲ ਲਗਭਗ ਹੋ ਗਿਆ। ਇੱਕ ਸਾਲ ਮੰਨੋ ਜੀ, ਪਿਛਲੇ ਸਾਲ ਆਪਣੇ 15-16 ਮਾਰਚ ਨੂੰ ਇੱਥੇ ਸਾਡੇ ਕੈਨੇਡਾ ਦੇ ਵਿੱਚ ਐਮਰਜੈਂਸੀ ਲਾਤੀ ਸੀ, ਇਹਨਾਂ ਨੇ ਸਾਰਾ ਕੁਝ ਬੰਦ ਕਰਤਾ ਸੀ। 3 ਦਿਨਾਂ ਬਾਅਦ ਸਾਲਗਿਰਾ ਸਾਡੀ। ਹਾਂਜੀ, ਉਹਦਾ ਵੈਸੇ ਸਤੰਬਰ ਦੇ ਵਿੱਚ ਮੈਨੂੰ ਨਵੰਬਰ ਸਤੰਬਰ ਦੇ ਵਿੱਚ ਰੋਲਾ ਪੈ ਗਿਆ ਸੀ ਜੀ ਕਰੋਨਾ ਦਾ, ਕਈ ਉਹਦੇ ਚਾਈਨਾ ਦੇ ਵਿੱਚ ਜੀ। ਚਲੋ ਆਪਣੇ ਤਾਂ ਇੰਡੀਆ ਚ ਵੀ 22 ਮਾਰਚ ਨੂੰ ਦੇਖੋ ਇਹਨਾਂ ਨੇ ਕੀਤਾ ਸੀਗਾ, ਜਿਹੜਾ ਬੰਦ ਕੀਤਾ ਸੀ 22 ਮਾਰਚ ਨੂੰ ਕੀਤਾ ਸੀਗਾ ਇੰਡੀਆ ਜੀ। ਇੱਕ ਸਾਲ ਆਪਾਂ ਮੰਨ ਕੇ ਚੱਲਦੇ, ਦੇਖੋ ਹੁਣ ਚਾਈਨਾ ਦੇ ਵਿੱਚ ਕੋਈ ਖਬਰ ਨਹੀਂ ਆਉਂਦੀ ਜੀ ਉੱਥੋਂ ਜਿੱਥੋਂ ਕਰੋਨਾ ਫੈਲਿਆ ਜੀ। ਬਿਲਕੁਲ ਸਹੀ ਗੱਲ ਤੁਹਾਡੀ, ਉੱਥੇ ਸਾਰਾ ਕੁਛ ਨੋਰਮਲ ਚੱਲ ਰਿਹਾ, ਸਾਰਾ ਉਹ ਮੀਟ ਵੀ ਉਵੇਂ ਵਿਕਣ ਲੱਗ ਗਿਆ ਉੱਥੇ ਸਭ ਕੁਛ। ਮੈਂ ਤੁਹਾਡਾ ਚੈਨਲ ਦੇਖਦਾ ਰਹਿਣਾ ਜੀ ਹਮਦਰਦ ਨਿਊਜ਼ ਦੇ ਵਿੱਚ, ਇੱਕ ਇੱਕ ਚੀਜ਼ ਅਪਡੇਟ ਕਰਦੇ ਹੋ ਤੁਸੀਂ ਜੀ ਜੀ, ਤੇ ਤੁਸੀਂ ਆਪ ਵੀ ਦੇਖੋ ਉੱਥੇ ਕਿਸਾਨ ਅੰਦੋਲਨ ਵਿੱਚ, ਆਪ ਵੀ ਤੁਸੀਂ ਉੱਥੇ ਕੀ ਨਾਮ ਐਜ਼ ਏ ਜਰਨਲਿਸਟ ਤੁਸੀਂ ਵੀ ਉੱਥੇ ਇੰਟਰਵਿਊ ਲੈਂਦੇ ਰਹੇ ਹੋ, ਤੁਹਾਡਾ ਸਾਰਾ ਅਸੀਂ ਇੱਕ ਇੱਕ ਚੀਜ਼ ਦੇਖਦੇ ਰਹੇ ਹਾਂ, ਉੱਥੇ ਕੋਈ ਕਰੋਨਾ ਨਹੀਂ ਬਾਰਡਰ ਦੇ ਉੱਪਰ। ਬਿਲਕੁਲ ਜੀ, ਬਾਕੀ ਇਹ ਇੱਕ ਹਊਆ ਬਣਾਇਆ ਹੋਇਆ ਜੀ ਇਹਨਾਂ ਨੇ। ਦੇਖੋ ਪਿਛਲੀ ਵਾਰ ਕਿੰਨਾ ਆਪਣਾ ਪ੍ਰਵਾਸੀ ਮਜ਼ਦੂਰ ਨੇ ਮਾਈਗ੍ਰੇਟ ਕੀਤਾ, ਉਹਨਾਂ ਨੂੰ ਬੱਸਾਂ ਤੱਕ ਵੀ ਮੁਹੱਈਆ ਨਹੀਂ ਕਰਾਈਆਂ ਗਵਰਨਮੈਂਟ ਨੇ। ਪਰ ਤੁਹਾਨੂੰ ਸੋ ਸਾ ਮੈਂ ਤੁਹਾਡੇ ਤੋਂ ਜਾਣਨਾ ਚਾਹੁੰਦਾ, ਕਾਰਨ ਕੀ ਮੰਨਦੇ ਹੋ ਕਿ ਇੱਦਾਂ ਫਿਰ ਭਾਰਤ ਦੇ ਲੋਕਾਂ ਨਾਲ ਕਿਉਂ ਕੀਤਾ ਜਾ ਰਿਹਾ, ਜਦੋਂ ਸਭ ਨੂੰ ਪਤਾ ਹੈਗਾ ਕਿ ਜਿੱਥੇ ਵੱਡੀ ਗਿਣਤੀ ਵਿੱਚ ਇਕੱਠ ਹੋ ਰਹੇ ਨੇ, ਰੈਲੀਆਂ ਹੋ ਰਹੀਆਂ ਨੇ, ਸਰਕਾਰਾਂ ਰੈਲੀਆਂ ਕਰ ਰਹੀਆਂ ਨੇ, ਪਾਰਟੀਆਂ ਸਿਆਸੀ ਪਾਰਟੀਆਂ ਰੈਲੀਆਂ ਕਰ ਰਹੀਆਂ ਨੇ, ਕਿਸਾਨ ਅੰਦੋਲਨ ਕਰ ਰਹੇ ਨੇ, ਮੁਲਾਜ਼ਮ ਧਰਨੇ ਮੁਜ਼ਾਰੇ ਉੱਤੇ ਬੈਠੇ ਨੇ, ਉਦੋਂ ਕਰੋਨਾ ਨਹੀਂ ਹੁੰਦਾ, ਤੇ ਫਿਰ ਇਹ ਘਰਾਂ ਦੇ ਵਿੱਚੋਂ ਮਾੜਾ ਬਾਹਰ ਨਿਕਲੇ ਤਾਂ ਉਦੋਂ ਕਰੋਨਾ ਕਿਉਂ ਹੋ ਜਾਂਦਾ, ਲੋਕਾਂ ਨੂੰ ਫਿਰ ਕਿਉਂ ਘਰਾਂ ਦੇ ਵਿੱਚ ਤਾੜਿਆ ਜਾ ਰਿਹਾ, ਕੀ ਲੱਗਦਾ ਕਿ ਸਰਕਾਰ ਦੀ ਮਨਸ਼ਾ ਕੀ ਇਸ ਪਿੱਛੇ? ਇਹਦੇ ਇੱਕ ਟਰੰਪ ਕਾਰਡ ਹੱਥ ਆਇਆ ਜੀ ਸਰਕਾਰ ਦੇ, ਬਈ ਜਿੱਥੇ ਮਰਜ਼ੀ ਲਾ ਦਿਓ, ਜਿੱਥੇ ਮਰਜ਼ੀ ਹਟਾ ਦਿਓ, ਕਿ ਟਰੰਪ ਕਾਰਡ ਖੇਡ ਲਈ ਜਾਂ ਗਵਰਨਮੈਂਟ ਜੀ ਇਹਦੇ। ਪਰ ਆਪਣੇ ਲੋਕਾਂ ਨੂੰ ਬਰਬਾਦ ਕਰਕੇ ਸਰਕਾਰ ਨੂੰ ਕੀ ਮਿਲੇਗਾ? ਪਤਾ ਨੀ, ਦੇਖੋ ਹੁਣ ਕਿੰਨੇ ਬੜੇ ਬੜੇ ਉਦਯੋਗਪਤੀ ਨੇ, ਅੰਬਾਨੀ ਅਡਾਨੀ ਦੇਖੋ ਇਹ ਕਿੰਨੇ ਹੋਰ ਅਮੀਰ ਹੋ ਗਏ, ਇਹਨਾਂ ਦੀ ਇਨਕਮ ਵਧੀਆ ਕਰੋਨਾ ਪੀਰੀਅਡ ਦੇ ਵਿੱਚ, ਤੇ ਆਮ ਬੰਦੇ ਦੀ ਇਨਕਮ ਘਟੀ ਆ ਜੀ ਇਹਦੇ ਵਿੱਚ। ਤੇ ਇੱਕ ਆਪਣੇ ਮਾਨਯੋਗ ਸਰਦਾਰ ਸੁਖਬੀਰ ਸਿੰਘ ਬਾਦਲ, ਉਹਨਾਂ ਨੂੰ ਇੰਨੀਆਂ ਲਾਹਨਤਾਂ ਪੈ ਰਹੀਆਂ ਨੇ ਫੇਸਬੁੱਕ ਤੇ ਕਿ ਤੁਸੀਂ ਵੈਸੇ ਤਾਂ ਜੀ ਕੈਲੀਫੋਰਨੀਆ ਬਣਾ ਰਹੇ ਸੀ ਪੰਜਾਬ ਨੂੰ, ਤੇ ਇੱਕ ਹਸਪੀਟਲ ਨਹੀਂ ਬਣਾ ਸਕੇ, ਤੁਹਾਨੂੰ ਆਪ ਦਿੱਲੀ ਜਾਣਾ ਪਿਆ ਜੀ ਉੱਥੇ ਇਲਾਜ ਕਰਨ ਵਾਸਤੇ, ਹਰਿਆਣਾ ਗੁਰੂਗ੍ਰਾਮ ਮੈਦਾਨਤਾ ਹਸਪਤਾਲ। ਬਿਲਕੁਲ ਹਾਂਜੀ, ਤੇ ਦੇਖੋ ਨਾਲ ਹਰਿਆਣਾ ਵੀ, ਉੱਥੇ ਕੋਈ ਲੋਕਡਾਊਨ ਨਹੀਂ, ਉਹਨਾਂ ਨੇ ਕੋਈ ਕਰਫਿਊ ਲਾਇਆ, ਤੇ ਕਿ ਪੰਜਾਬ ਤੇ ਹਰਿਆਣਾ ਦੇ ਬਾਰਡਰ ਦੇ ਵਿੱਚ ਕਰੋਨਾ ਜਾਣਦਾ ਜੀ, ਇਹ ਹਰਿਆਣਾ ਕਿ ਪੰਜਾਬ ਆ ਜੀ ਇਹ। ਹਾਂ, ਜਿਹੜੀ ਬਿਮਾਰੀ ਹੁੰਦੀ ਆ ਉਹਨਾਂ ਨੂੰ ਤਾਂ ਕੋਈ ਬਾਰਡਰ ਨਹੀਂ ਹੁੰਦਾ ਹੈਗਾ ਜੀ ਬਿਮਾਰੀ ਵਾਸਤੇ ਜੀ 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 ਹਾਂ, ਇਹ ਸਮਝ ਨਹੀਂ ਆਉਂਦਾ। ਹੁਣ ਉਧਰ ਬਾਬਾ ਰਾਮਦੇਵ ਕਹਿੰਦਾ ਜੀ ਕਿ 2021 ਕਰੋਨਾ ਦਾ ਚੈਪਟਰ ਕਲੋਜ਼ ਕਰ ਦੂੰਗਾ ਜੀ ਮੈਂ, ਤੇ ਉਹ ਤਾਂ ਸਰੇਆਮ ਕਹਿੰਦਾ ਕਿ ਮੇਰੀ ਦਵਾਈਆਂ 153 ਦੇਸ਼ਾਂ ਚ ਸਰਟੀਫਾਈਡ ਆ WHO ਤੋਂ, ਮੈਂ ਜਿਹੜੀ ਦਵਾਈਆਂ ਦੇ ਰਿਹਾ। ਵੈਸੇ ਮੈਂ ਇਸ ਹੱਕ ਦੇ ਵਿੱਚ ਆ ਕਿ ਜਿਹੜੀਆਂ ਦੇਸੀ ਦਵਾਈਆਂ ਨੇ ਨਾ ਉਹ ਜ਼ਰੂਰ ਕੰਮ ਕਰਦੀਆਂ ਨੇ ਜੀ, ਜੜੀ ਬੂਟੀਆਂ ਨੇ ਆਪਣਾ, ਜਿਵੇਂ ਆਪਾਂ ਮਸਾਲੇ ਹਲਦੀ ਇਸਤੇਮਾਲ ਕਰਦੇ ਆ ਜੀ ਜੀ, ਤੇ ਆਪਣਾ ਕਾਲੀ ਮਿਰਚ। ਸੋਹਣ ਸਾਹਿਬ ਤੁਸੀਂ ਧੰਨਵਾਦ ਤੁਹਾਡਾ, ਤੁਸੀਂ ਜੁੜਿਓ, ਤੁਹਾਨੂੰ ਤੁਸੀਂ ਦੇਖਦੇ ਰਹੋ ਪ੍ਰੋਗਰਾਮ, ਤੁਹਾਨੂੰ ਅਸੀਂ ਹਮਦਰਦ ਟੀਵੀ ਉੱਤੇ ਇੱਕ ਅਜਿਹਾ ਵੀ ਪ੍ਰੋਗਰਾਮ ਦਿਖਾਵਾਂਗੇ। ਇੱਕ 75 ਸਾਲ ਦੇ ਬਜ਼ੁਰਗ ਸਾਨੂੰ ਮਿਲੇ, ਉਹ ਕਹਿੰਦੇ ਜਦੋਂ ਦਾ ਕਰੋਨਾ ਵਾਇਰਸ ਆਇਆ ਮੈਂ ਕਈ ਸਟੇਟਾਂ ਘੁੰਮ ਲਈ ਹਾਂ, ਤੇ ਕਈ ਥਾਵਾਂ ਦੇ ਉੱਤੇ ਕਰੋਨਾ ਵਾਲੇ ਜਿਹੜੇ ਲਾਸ਼ਾਂ ਪਈਆਂ ਸੀ ਉਹਨਾਂ ਦੇ ਵੀ ਸੰਸਕਾਰ ਉਹਨਾਂ ਨੇ ਕਰ ਦਿੱਤੇ ਹੈਗੇ ਨੇ, ਤੇ ਉਹ ਕਹਿੰਦੇ ਮੈਨੂੰ ਤਾਂ ਅੱਜ ਤੱਕ ਕੋਈ ਕਹਿ ਵੀ ਦੇ ਗਿਆ ਕਰੋਨਾ ਪੋਜ਼ਿਟਿਵ, ਆਪਾਂ ਉਹਨਾਂ ਨੂੰ ਜੱਫੀ ਵੀ ਪਾ ਲੈਂਦੇ ਹੁੰਦੇ ਹਾਂ, ਕਹਿੰਦੇ ਕਰੋਨਾ ਦਾ ਇੰਨਾ ਡਰ ਹੈ ਨਹੀਂ ਜਿੰਨਾ ਲੋਕਾਂ ਨੂੰ ਬਣਾਇਆ ਹੋਇਆ, ਖੁਰਾਕਾਂ ਚੰਗੀਆਂ ਜਿਨ੍ਹਾਂ ਨੇ ਖਾਧੀਆਂ ਹੋਈਆਂ ਨੇ, ਜਿਨ੍ਹਾਂ ਨੇ ਸਰੀਰ ਸਾਂਭੇ ਹੋਏ ਨੇ, ਉਹਨਾਂ ਨੂੰ ਕਹਿੰਦੇ ਛੇਤੀ ਕੋਈ ਵਾਇਰਸ ਜਿਹੜਾ ਹੈਗਾ ਫੜਦਾ ਨਹੀਂਗਾ। ਸੋ ਬਹੁਤ ਬਹੁਤ ਸ਼ੁਕਰੀਆ ਤੁਸੀਂ ਆਪਣੇ ਵਿਚਾਰ ਸਾਡੇ ਨਾਲ ਸਾਂਝੇ ਕੀਤੇ, ਧੰਨਵਾਦ ਤੁਹਾਡਾ ਜੀ। ਇੱਕ ਚੀਜ਼ ਹੋਰ ਸਰ, ਇੱਕ ਚੀਜ਼ ਹੋਰ, ਦੇਖੋ ਜੀ ਇਹਨਾਂ ਨੇ ਇੱਕ ਹਊਆ ਬਣਾਇਆ ਹੋਇਆ ਕਿ ਜਿਵੇਂ ਉਹ ਕਹਿੰਦੇ ਸ਼ੇਰ ਆਇਆ, ਸ਼ੇਰ ਆਇਆ, ਤੇ ਉਹ ਸਾਰੇ ਬੰਦੇ ਪਿੰਡ ਦੇ ਭੱਜਿਆ ਜਾਂ ਸ਼ੇਰ ਆਇਆ, ਫਿਰ ਕੋਈ ਨਾ ਇੱਕ ਹਊਆ ਬਣਾਇਆ ਹੋਇਆ ਜੀ ਇਹਨਾਂ ਨੇ ਕਰੋਨਾ, ਆਪਣੇ ਹਿਸਾਬ ਨਾਲ ਤਾਂ ਕੋਈ ਐਸੀ ਚੀਜ਼ ਹੈ ਨੀ ਜੀ। ਬਾਕੀ ਇੱਧਰ ਦੇਖੋ ਬਾਹਰਲੇ ਮੁਲਕਾਂ ਚ ਇੱਥੇ ਹੁਣ ਇੱਥੇ ਦਾ ਹਿਸਾਬ ਦੇਖੀ, ਇੱਥੇ ਤਾਂ ਜਮਾ ਹੀ ਉਲਟਾ ਹਿਸਾਬ ਆ ਜੀ ਉੱਥੇ ਨਾਲੋਂ, ਇੰਡੀਆ ਨਾਲੋਂ। ਚਲੋ ਠੀਕ ਆ ਸਰ, ਬਹੁਤ ਟਾਈਮ ਹੋ ਗਿਆ ਤੁਹਾਡੇ ਨਾਲ ਗੱਲ ਕਰਕੇ ਜੀ ਜੀ। ਮੈਂ ਅਮਨ ਜੀ ਤੁਹਾਡੀ ਗੱਲ ਦਾ ਜਵਾਬ ਦੇਣ ਲੱਗਾ ਜੀ ਜੀ ਜੀ। ਮੰਨ ਆਪਾਂ ਦੋਵੇਂ ਭਰਾ ਆਪਾਂ ਆਪਣੀ ਐਗਜ਼ਾਮਪਲ ਦਿੰਦੇ ਆ, ਮੰਨ ਲਓ ਮੈਂ ਤੁਹਾਡੇ ਘਰੋਂ ਰੋਜ਼ ਕੌਲੀ ਆਟਾ, ਥੋੜੀ ਜਿਹੀ ਦਾਲ ਮੰਗ ਕੇ ਰੋਜ਼ ਲੈ ਕੇ ਆਉਣਾ, ਠੀਕ ਹੈ, ਔਰ ਉਹਦੇ ਬਦਲੇ ਹੋ ਸਕਦਾ ਤੁਹਾਨੂੰ ਥੋੜੀ ਆਮਦਨ ਵੀ ਹੋਵੇ, ਏਦਾਂ ਮੰਨ ਲਈਏ ਆਪਾਂ ਵਪਾਰੀ ਤੌਰ ਤੇ ਸੋਚ ਲਈਏ ਜੀ ਜੀ। ਧੀਰੇ ਧੀਰੇ ਮੈਂ ਮਿਹਨਤ ਕਰਨ ਲੱਗਾ ਤੇ ਮੈਂ ਸੈਲਫ ਸਟੈਂਡ ਹੋਣਾ ਸ਼ੁਰੂ ਕਰਾਂ, ਤੇ ਮੈਂ ਜਦੋਂ ਤੁਹਾਡੇ ਕੋਲ ਕੌਲੀ ਆਟਾ ਲੈਂਦਾ ਸੀ ਤੇ ਤੁਸੀਂ ਮੰਨ ਲਓ ਮੈਨੂੰ 10 ਰੁਪਏ ਦਾ ਆਟਾ ਵੇਚਦੇ ਸੀ, ਪਰ ਮੈਂ 15 ਰੁਪਏ ਕਿਲੋ ਬਾਜ਼ਾਰੋਂ ਲੈਣ ਲੱਗ ਪਿਆ ਤੇ ਮੈਨੂੰ ਸਸਤਾ ਉਧਰੋਂ ਪੈਣ ਲੱਗ ਪਿਆ, ਕਿਉਂਕਿ ਮੈਂ ਇਕਨੋਮਿਕਲੀ ਲਿਬਰਟੀ ਚ ਆਉਣਾ ਸ਼ੁਰੂ ਹੋ ਗਿਆ, ਤੇ ਮੇਰੇ ਦਿਲ ਚ ਤੁਹਾਡੇ ਪ੍ਰਤੀ ਥੋੜਾ ਜਿਹਾ
ਤੁਹਾਨੂੰ ਲੱਗਣਾ ਸ਼ੁਰੂ ਹੋ ਗਿਆ ਕਿ ਮੇਰੀ ਅਹਿਮੀਅਤ ਸ਼ਾਇਦ ਇਹਦੇ ਦਿਲ ਚ ਖਤਮ ਹੋ ਰਹੀ ਹੈ ਕਿਉਂਕਿ ਇਕਨੋਮਿਕ ਲਿਬਰਟੀ ਜਿਹੜੀ ਹੈ ਨਾ ਸਭ ਤੋਂ ਵੱਡੀ ਲਿਬਰਟੀ ਹੈ ਨੌਲੇਜ ਬੜੇ ਬੰਦਿਆਂ ਨੂੰ ਹੈ ਪਾਵਰ ਜਾਂ ਕਹਿ ਲਓ ਤੇ ਕਈ ਵਾਰੀ ਸਰਕਾਰਾਂ ਇਹ ਵੀ ਸੋਚ ਲੈਂਦੀਆਂ ਕਿ ਜੇ ਮੇਰੇ ਨਾਗਰਿਕ ਇਕਨੋਮਿਕਲੀ ਲਿਬਰਟੀ ਚ ਆ ਜਾਣਗੇ ਤੇ ਸਾਨੂੰ ਪੁੱਛਣਾ ਬੰਦ ਕਰ ਦੇਣਗੇ ਤੇ ਦੁਨੀਆਂ ਡਰ ਦੇ ਉੱਤੇ ਜਿੰਦੀ ਹੈ ਸਾਨੂੰ ਬਿਲਕੁਲ ਜੀ ਮੇਰੇ ਕਲਾਇੰਟ ਜਵਾਰੀਏ ਵੀ ਨੇ ਚੋਰ ਵੀ ਨੇ ਕਿਉਂਕਿ ਅਸੀਂ ਵਕੀਲ ਹਾਂ ਸਾਡੇ ਕੋਲ ਤੇ ਹਰ ਇੱਕ ਨੇ ਆਉਣਾ ਪਰ ਉਹ ਵੀ ਇੱਕੋ ਗੱਲ ਦੱਸਦੇ ਆ ਕਹਿੰਦੇ ਸਰ ਜੇ ਸਾਰੀ ਜ਼ਿੰਦਗੀ ਸਾਰੀ ਦੁਨੀਆਂ ਡਰ ਤੇ ਕਾਇਮ ਹੈ ਜੇ ਕਹਿੰਦਾ ਮੈਨੂੰ ਡਰ ਲੱਗਦਾ ਪਿਆ ਤੇ ਮੈਂ ਤੁਹਾਡੇ ਕੋਲ ਆਇਆ ਮੇਰੀ ਜ਼ਮਾਨਤ ਕਰਾ ਦੂੰ ਜੀ ਜੀ ਬਿਲਕੁਲ ਇਸੇ ਤਰ੍ਹਾਂ ਹਰ ਬੰਦੇ ਨੂੰ ਡਰ ਹੈ ਤੇ ਮੈਨੂੰ ਕਿਤੇ ਨਾ ਕਿਤੇ ਲੱਗਦਾ ਕਿ ਸਰਕਾਰਾਂ ਨੂੰ ਆਪਣਾ ਕੁਛ ਡਰ ਪੈ ਗਿਆ ਕਿ ਸ਼ਾਇਦ ਸਾਡੇ ਹੱਥੋਂ ਸਲਤਨਤ ਨਿਕਲ ਰਹੀਆਂ ਨੇ ਲੋਕਾਂ ਨੂੰ ਕਿਸੇ ਤਰੀਕੇ ਫਿਰ ਮਜਬੂਰ ਇੰਨਾ ਕਰ ਦੋ ਕਿ ਉਹਨਾਂ ਕੋਲ ਸਾਡੇ ਤੋਂ ਇਲਾਵਾ ਵਿਕਲਪ ਹੀ ਕੋਈ ਨਾ ਬਚੇ ਵੋਟ ਮਤਲਬ ਸਾਹਿਬ ਸਵਾਲ ਤਾਂ ਖੈਰ ਇਹ ਹੈਗਾ ਕਿ ਅੱਜ ਸਾਡੇ ਜਿਹੜੇ ਸਿਆਸੀ ਨੇਤਾ ਹੈਗੇ ਨੇ ਉਹ ਇੰਨਾ ਡਰ ਕਿਉਂ ਗਏ ਹੈਗੇ ਨੇ ਜਦੋਂ ਸਾਹਮਣੇ ਇੱਕ ਪਾਸੇ ਤਸਵੀਰਾਂ ਸਾਨੂੰ ਸ਼ਰੇਆਮ ਨਜ਼ਰ ਆ ਰਹੀਆਂ ਨੇ ਕਿ ਭੀੜਾਂ ਜਿੱਥੇ ਹੋ ਰਹੀਆਂ ਨੇ ਉੱਥੇ ਕੋਰੋਨਾ ਦਾ ਕੋਈ ਡਰ ਨਹੀਂ ਹੈਗਾ ਜਿਸ ਹਿਸਾਬ ਨਾਲ ਸਰਕਾਰਾਂ ਅੰਕੜੇ ਦੱਸਦੇ ਆ ਜੀ ਇੱਕ ਬੰਦੇ ਨੂੰ ਕੋਰੋਨਾ ਹੋਇਆ ਅੱਗੇ 15 ਨੂੰ ਹੋ ਜਾਊਗਾ 15 ਤੋਂ ਅੱਗੇ 45 ਨੂੰ ਹੋ ਜਾਏਗਾ ਇਹ ਹਿਸਾਬ ਨਾਲ ਤਾਂ 15-20 ਦਿਨਾਂ ਦੇ ਵਿੱਚ ਮੈਨੂੰ ਲੱਗਦਾ ਕਿ ਸਾਰੇ ਭਾਰਤ ਦੀ ਵੱਸੋਂ ਖਤਮ ਹੋ ਜਾਣੀ ਚਾਹੀਦੀ ਸੀਗੀ ਜਿਸ ਹਿਸਾਬ ਨਾਲ ਇਹਨਾਂ ਨੇ ਕੋਰੋਨਾ ਦਾ ਖੌਫ ਪੈਦਾ ਕੀਤਾ ਸੀ ਪਰ ਸਵਾਲ ਵੱਡਾ ਇਹ ਹੈਗਾ ਜਦੋਂ ਤਸਵੀਰਾਂ ਸਾਹਮਣੇ ਇੱਕ ਪਾਸੇ ਨਜ਼ਰ ਆ ਰਹੀਆਂ ਨੇ ਲੱਖਾਂ ਦੇ ਇਕੱਠ ਹੁੰਦੇ ਨੇ ਸਰਕਾਰਾਂ ਨੇ ਜਦੋਂ ਆਪਣੀਆਂ ਰੈਲੀਆਂ ਕਰਨੀਆਂ ਹੁੰਦੀਆਂ ਨੇ ਸੱਤਾਧਾਰੀਆਂ ਨੇ ਭਾਵੇਂ ਕੇਂਦਰ ਦੀ ਸਰਕਾਰਾਂ ਹੋਣ ਭਾਵੇਂ ਸਟੇਟ ਦੀਆਂ ਸਰਕਾਰਾਂ ਹੋਣ ਫਿਰ ਤਾਂ ਵੱਡੀਆਂ ਰੈਲੀਆਂ ਵੱਡੇ ਵੱਡੇ ਤੰਬੂ ਲੱਗ ਜਾਂਦੇ ਨੇ ਇੱਥੇ ਪਰ ਦੂਜੇ ਪਾਸੇ ਜਿਹੜੀ ਆਮ ਜਨਤਾ ਹੈਗੀ ਹੈ ਜਦੋਂ ਉਹਨਾਂ ਦੇ ਘਰੇ ਕੋਈ ਵਿਆਹ ਫੰਕਸ਼ਨ ਹੁੰਦਾ ਉੱਥੇ ਜਿਹੜੀਆਂ ਆ ਸਖਤੀਆਂ ਕਰ ਦਿੱਤੀਆਂ ਜਾਂਦੀਆਂ ਨੇ ਸਵਾਲ ਇਸ ਕਰਕੇ ਹੋ ਰਿਹਾ ਕਿ ਜਿਹੜੇ ਸੱਤਾਧਾਰੀ ਹੈਗੇ ਨੇ ਉਹ ਵਾਕਿਆ ਡਰੇ ਹੋਏ ਨੇ ਅੱਜ ਇੰਨੇ ਇਸ ਕੋਰੋਨਾ ਨੂੰ ਵਾਇਰਸ ਨੂੰ ਲੈ ਕੇ ਕੀ ਕਾਰਨ ਮੰਨਦੇ ਹੋ ਕਿ ਅੱਜ ਜਿਹੜੇ ਸੱਤਾਧਾਰੀ ਜਿਹੜੇ ਹੈਲਥ ਮਿਨਿਸਟਰ ਹੈਗੇ ਨੇ ਕਈ ਸਟੇਟਾਂ ਦੇ ਉਦੋਂ ਆਪਣੇ ਕੋਰੋਨਾ ਕਰਕੇ ਘਰਾਂ ਦੇ ਵਿੱਚ ਹੀ ਆਪਣੇ ਆਪ ਉਹਨਾਂ ਨੇ ਬੰਦ ਕਰ ਲਿਆ ਕਿਤੇ ਬਾਹਰ ਨਿਕਲੀਏ ਤਾਂ ਕੋਈ ਪੰਗਾ ਨਾ ਚੱਕਰ ਨਾ ਪੈ ਜੇ ਬੁਖਾਰ ਖਾਂਸੀ ਜ਼ੁਕਾਮ ਤਾਂ ਅੱਗੇ ਵੀ ਹੁੰਦੇ ਰਹੇ ਸੀ ਬਹੁਤ ਸਾਰੀਆਂ ਤਸਵੀਰਾਂ ਹੁਣ ਵੀ ਸਾਨੂੰ ਸਾਹਮਣੇ ਆਈਆਂ ਪੰਜਾਬ ਦੇ ਵਿੱਚ ਰੋੜਾ ਪੈ ਗਿਆ ਕੋਰੋਨਾ ਹੋ ਗਿਆ ਕੋਰੋਨਾ ਹੋ ਗਿਆ ਅਤੇ ਅੱਜ ਇੰਨੇ ਕੇਸ ਆ ਗਏ ਉਹ ਸਾਰੇ ਕੁਛ ਠੀਕ ਹੋ ਗਏ ਵਿੱਚੋਂ ਜਿਹੜੇ ਜ਼ਿਆਦਾ ਸਰੀਰ ਦੇ ਕਮਜ਼ੋਰ ਸੀ ਉਹਨਾਂ ਦੀ ਮੌਤਾਂ ਵੀ ਹੋ ਗਈਆਂ ਉਹ ਹੁਣ ਤੁਹਾਨੂੰ ਕੀ ਲੱਗਦਾ ਹੈਗਾ ਕਿ ਲੋਕਾਂ ਨੂੰ ਘਰਾਂ ਦੇ ਵਿੱਚ ਤਾੜਨਾ ਠੀਕ ਹੈ ਜਾਂ ਨਹੀਂ ਠੀਕ ਹੈ ਦੇਖੋ ਮੈਂ ਤਾਂ ਸ਼ਰੇਆਮ ਕਹਿੰਦਾ ਕਿ ਲੋਕਾਂ ਨੂੰ ਘਰਾਂ 'ਚ ਤਾੜਨਾ ਬਿਲਕੁਲ ਗਲਤ ਅਤੇ ਨਜਾਇਜ਼ ਹੈ ਬਿਲਕੁਲ ਗਲਤ ਅਤੇ ਨਜਾਇਜ਼ ਹੈ ਮੈਨੂੰ ਇੱਕ ਗੱਲ ਦਾ ਜਵਾਬ ਦਿਓ ਸਾਰੇ ਅਸੀਂ ਬੁੱਧੀਜੀਵੀ ਹਾਂ ਜਿਹੜੇ ਸਾਡੇ ਦਰਸ਼ਕ ਵੇਖਦੇ ਪਏ ਨੇ ਉਹ ਵੀ ਬਹੁਤ ਦਿਮਾਗ ਰੱਖਦੇ ਨੇ ਆਫਟਰ ਆਲ ਘਰ ਚਲਾਇਆ ਗ੍ਰਸਤੀ ਚਲਾਈ ਹੈ ਚਾਰ ਪੈਸੇ ਜੋੜੇ ਨੇ ਮੈਨੂੰ ਸਰਕਾਰ ਨੂੰ ਮੈਂ ਚੈਲੰਜ ਕਰਦਾ ਓਪਨ ਲਾਈਵ ਕਿ ਜਿੱਥੇ ਵੀ ਤੁਸੀਂ ਜ਼ਿਆਦਾ ਦੂਰ ਮੈਂ ਜਾਂਦੇ ਨਹੀਂ ਸਾਡੇ ਭਰਾ ਬੈਠੇ ਨੇ ਬਾਰਡਰਾਂ ਤੇ ਮੈਨੂੰ ਉਸ 70,000 ਜਾਂ 1,00,000 ਬੰਦਾ ਜਿਹੜਾ ਬਿਨਾਂ ਮਾਸਕ ਤੋਂ ਜਾ ਰਿਹਾ ਉੱਥੇ ਪੁਲਿਸ ਕਰਮਚਾਰੀਆਂ ਦੀ ਡੇਲੀ ਡਿਊਟੀਆਂ ਬਦਲ ਰਹੀਆਂ ਹਰ 8 ਘੰਟੇ ਬਾਅਦ ਉੱਥੇ ਨਵਾਂ ਪੁਲਿਸ ਕਰਮਚਾਰੀ ਆ ਰਿਹਾ ਉੱਥੇ ਈਵਨ ਸਾਡੇ ਕਿਸਾਨ ਭਰਾ ਕੁਛ ਨਵੇਂ ਜਾਂਦੇ ਨੇ ਕੁਛ ਪੁਰਾਣੇ ਆਉਂਦੇ ਨੇ ਉੱਥੋਂ ਦੇ ਆਂਕੜੇ ਕੱਢ ਲਓ ਉੱਥੇ ਦੱਸੋ ਕਿ ਪਿਛਲੇ ਹਫ਼ਤੇ 'ਚ ਕਿੰਨੀਆਂ ਕੋਰੋਨਾ ਦੀਆਂ ਮੌਤਾਂ ਹੋਈਆਂ ਜਿਹੜੀਆਂ ਰੈਲੀਆਂ ਹੋਈਆਂ ਉਹਦੇ ਵਿੱਚ ਕਿੰਨੀਆਂ ਕੋਰੋਨਾ ਮੌਤਾਂ ਹੋਈਆਂ ਜੇ ਉਹਨਾਂ ਰੈਲੀਆਂ 'ਚ ਮੰਨ ਲਓ 1,00,000 ਬੰਦਾ ਇਕੱਠਾ ਹੋਇਆ ਸੀ ਤੇ 20,000 ਬੰਦਾ ਕੋਰੋਨਾ ਨਾਲ ਮਰਿਆ ਮੰਨ ਲਓ ਇਹ ਆਂਕੜੇ ਦਿਖਾਉਂਦੇ ਨੇ ਤੇ ਬਾਕੀ 80,000 ਜਿੰਦਾ ਕਿਵੇਂ ਰਹਿ ਗਿਆ ਉਹ 80,000 ਆਪਣੇ ਘਰ ਜਾ ਕੇ ਚਾਰ ਚਾਰ ਬੰਦਿਆਂ ਨੂੰ ਮਿਲਿਆ ਉਹ ਕਿੱਦਾਂ ਜਿੰਦਾ ਰਹਿ ਗਏ ਜਾਂ ਉਹ ਇਨਫੈਕਟਿਡ ਕਿਉਂ ਨਹੀਂ ਹੋਏ ਸਰ ਮੈਨੂੰ ਤੇ ਲੱਗਦਾ ਕਿਤੇ ਨਾ ਕਿਤੇ ਸ਼ੱਕ ਹੈ ਮੈਨੂੰ ਅੰਦਰ ਦੀ ਗੇਮ ਕੋਈ ਬਹੁਤ ਹੀ ਵੱਡੀ ਚੱਲਦੀ ਪਈ ਹੈ ਜਾਂ ਕੋਈ ਆਪਣੀ ਇਕੋਨੋਮੀ ਨੂੰ ਬਹੁਤ ਫਾਸਟ ਚਲਾਉਣ ਲਈ ਇਹਨਾਂ ਨੇ ਕੋਈ ਮੈਡੀਸਨ ਵੇਚਣੀ ਸੀ ਜਾਂ ਕੋਈ ਵੱਡੀਆਂ ਕੰਪਨੀਆਂ ਨੂੰ ਕੁਛ ਕਰਨਾ ਸੀ ਮਤਲਬ ਕਿਸੇ ਵੱਡੇ ਲੈਵਲ ਤੇ ਕੋਈ ਖੌਫ ਪੈਦਾ ਕਰਨ ਦੀ ਮੈਨੂੰ ਮਤਲਬ ਸਾਹਿਬ ਵੈਸੇ ਜੋ ਹੁਣ ਤੱਕ ਦੀ ਤਸਵੀਰਾਂ ਨਜ਼ਰ ਆਉਂਦੀਆਂ ਨੇ ਇੱਕ ਤਰੀਕੇ ਨਾਲ ਆਪਾਂ ਕਹੀਏ ਕਿ ਭਾਰਤ ਬਹੁਤ ਪਿੱਛੇ ਚਲਾ ਗਿਆ ਇਹਦੇ 'ਚ ਕੋਈ ਦੋ ਰਾਏ ਨਹੀਂ ਲੋਕ ਵਾਕਈ ਬਹੁਤ ਪਰੇਸ਼ਾਨ ਹੈਗੇ ਨੇ ਆ ਸਖਤੀਆਂ ਕਰਕੇ ਕੋਰੋਨਾ ਕਰਕੇ ਜਿਵੇਂ ਸਾਡੇ ਦਰਸ਼ਕਾਂ ਨੇ ਵੀ ਕਿਹਾ ਹੈਗਾ ਕਿ ਲੋਕਾਂ ਨੂੰ ਤਾਂ ਡਰ ਇਹ ਸਤਾ ਰਿਹਾ ਕਿ ਕੋਰੋਨਾ ਨੇ ਪਤਾ ਨਹੀਂ ਸਾਨੂੰ ਮਾਰਨਾ ਕਿ ਨਹੀਂ ਮਾਰਨਾ ਪਰ ਜਿਸ ਤਰੀਕੇ ਨਾਲ ਸਖਤੀਆਂ ਕੀਤੀਆਂ ਹੋਈਆਂ ਨੇ ਕਾਰੋਬਾਰ ਠੱਪ ਹੋ ਗਏ ਨੇ ਕਰਜ਼ਾ ਉਹਨਾਂ ਦੇ ਸਿਰ ਦੇ ਉੱਤੇ ਚੜ ਗਿਆ ਜਿਨ੍ਹਾਂ ਨੇ ਕਰਜ਼ਾ ਜਿਨ੍ਹਾਂ ਨੇ ਪੈਸੇ ਲੈਣੇ ਨੇ ਉਹਨਾਂ ਦੇ ਘਰਾਂ ਦੇ ਗੇੜੇ ਮਾਰਦੇ ਨੇ ਕਹਿੰਦੇ ਉਹ ਜਿਹੜੀ ਟੈਨਸ਼ਨ ਹੈਗੀ ਇਹਨੂੰ ਸਾਨੂੰ ਛੇਤੀ ਮਾਰ ਦੇਣਗੀਆਂ ਅਤੇ ਸਕੂਲਾਂ ਦੇ ਵਿੱਚ ਤੁਸੀਂ ਦੇਖੋ ਹਮਦਰਦ ਦੀਆਂ ਟੀਮਾਂ ਵੱਲੋਂ ਜਦੋਂ ਕਵਰੇਜ ਕੀਤੀ ਜਾਂਦੀ ਹੈ ਮਾਪੇ ਉੱਥੇ ਰੋਂਦੇ ਨਜ਼ਰ ਆਉਂਦੇ ਨੇ ਮਾਪਿਆਂ ਦੀ ਅੱਖਾਂ ਦੇ ਵਿੱਚ ਹੰਝੂ ਹੁੰਦੇ ਨੇ ਕਿ ਕੋਰੋਨਾ ਕਰਕੇ ਜਦੋਂ ਸੰਕਟ ਸੀਗਾ ਸਾਰੇ ਕੰਮ ਧੰਦੇ ਠੱਪ ਰਹੇ ਨੇ ਪ੍ਰਾਈਵੇਟ ਸਕੂਲਾਂ ਵਾਲੇ ਨੇ ਜਿਹੜੀ ਫੀਸਾਂ ਬਣਾਈਆਂ ਨੇ ਕਿਸੇ ਨੇ 1,00,000 ਰੁਪਇਆ ਲੈਣਾ ਕਿਸੇ ਨੇ 1.25 ਲੱਖ ਦੀ ਮਾਪਿਆਂ ਨੂੰ ਚਿੱਠੀ ਭੇਜੀ ਹੋਈ ਹੈ ਟਿਊਸ਼ਨ ਫੀਸਾਂ ਵੀ ਵਸੂਲੀਆਂ ਜਾ ਰਹੀਆਂ ਨੇ ਉਹ ਕਹਿੰਦੇ ਸੀ ਦਈਏ ਤਾਂ ਦਈਓ ਕਿੱਥੋਂ ਸਰਕਾਰਾਂ ਕਹਿੰਦੀਆਂ ਨੇ ਕਿ ਅਸੀਂ ਕੋਰਟਾਂ ਦੇ ਵਿੱਚ ਭੱਜੇ ਫਿਰਦੇ ਹਾਂ ਕੋਈ ਕਹਿੰਦਾ ਸੁਪਰੀਮ ਕੋਰਟ ਚੱਲ ਰਿਹਾ ਕੋਈ ਕੇਸ ਕੋਈ ਕਹਿੰਦਾ ਹਾਈ ਕੋਰਟ ਚੱਲ ਰਿਹਾ ਹੈਗਾ ਪਰ ਸਹੀ ਮਾਇਨੇ ਦੇ ਵਿੱਚ ਮਾਪਿਆਂ ਦੇ ਜਿਹੜੇ ਦਰਦ ਨੂੰ ਕੋਈ ਵੀ ਇਸ ਵੇਲੇ ਨਹੀਂ ਸਮਝ ਰਿਹਾ ਵਪਾਰੀਆਂ ਦੇ ਵੱਲੋਂ ਅੱਜ ਜਿਹੜੇ ਛੋਟੇ ਕਾਰੋਬਾਰੀ ਨੇ ਉਹਨਾਂ ਦੀ ਵੀ ਅਸੀਂ ਕਵਰੇਜ ਕਰਕੇ ਆਏ
ਵੱਖ ਵੱਖ ਥਾਵਾਂ 'ਤੇ ਗਏ, ਛੋਟੇ ਕਾਰੋਬਾਰੀਆਂ ਨਾਲ ਮਿਲੇ, ਕਿਸੇ ਦਾ ਕੰਮ ਬਿਜਲੀ ਦਾ ਕੋਈ ਮਕੈਨਿਕ ਹੈਗਾ, ਕੋਈ ਕਾਰਾਂ ਗੱਡੀਆਂ ਠੀਕ ਕਰਦਾ, ਕੋਈ ਟੇਲਰ ਹੈਗਾ, ਅਤੇ ਸਭ ਇੰਨੇ ਜ਼ਿਆਦਾ ਪਰੇਸ਼ਾਨ ਨੇ, ਉਹਨਾਂ ਨੂੰ ਡਰ ਹੈਗਾ। ਉਹ ਕਹਿੰਦੇ ਕਿ ਸਰਕਾਰ ਸਾਡੇ ਨਾਲ ਕਰ ਕੀ ਰਹੀ ਹੈ, ਪਰ ਉਹਨਾਂ ਨੇ ਇੱਕ ਗੱਲ ਇਹ ਸੰਕੇਤ ਦਿੱਤਾ, ਕਹਿੰਦੇ ਕੋਈ ਗੱਲ ਨਹੀਂ, ਸਰਕਾਰ ਇੱਦਾਂ ਕਰਦੀ ਹੈ ਸਾਡੇ ਨਾਲ ਕਰੀਏ। ਜਿਹੜਾ ਹੱਲ ਸੀ ਪੰਜਾਬ ਦੇ ਵਿੱਚ ਭਾਜਪਾਈਆਂ ਦਾ ਕੀਤਾ ਹੋਇਆ, ਫਿਰ ਅਸੀਂ ਕਾਂਗਰਸੀਆਂ ਦਾ ਵੀ ਕਰਾਂਗੇ, ਸੱਤਾਧਾਰੀਆਂ ਨੂੰ ਵੀ ਅਸੀਂ ਘਰਾਂ ਦੇ ਵਿੱਚੋਂ ਨਿਕਲਣ ਨਹੀਂ ਦੇਵਾਂਗੇ, ਜਿਹੜੇ ਅੱਜ ਸਾਨੂੰ ਘਰਾਂ ਦੇ ਵਿੱਚ ਡੱਕ ਰਹੇ ਨੇ। ਉਹ ਕਹਿੰਦੇ ਨੇ ਘਰਾਂ ਦੇ ਵਿੱਚ ਡੱਕਣਾ ਡੱਕ ਦਿਉ ਸਾਨੂੰ, ਪਰ ਸਾਡੀ ਵਿੱਤੀ ਮਦਦ ਜ਼ਰੂਰ ਕਰੋ, ਸਾਡੇ ਬੱਚਿਆਂ ਦੀਆਂ ਫੀਸਾਂ ਦੇ ਦਿਉ, ਸਾਡੇ ਕਿਰਾਏ ਦੇ ਦਿਉ, ਤੁਸੀਂ ਦੁਕਾਨਾਂ ਦੇ ਮਕਾਨਾਂ ਦੇ ਮੁਲਾਜ਼ਮਾਂ ਦੀਆਂ ਤਨਖਾਹਾਂ ਵੀ ਦੇ ਦਿਉ। ਮਲਨ ਸਾਹਿਬ, ਕੀ ਲੱਗਦਾ ਕਿ ਸਰਕਾਰ ਦੇ ਸਕਣੀ ਹੈ ਇਹ ਸਭ ਕੁਛ? ਉਹ ਭਾਜੀ, ਸਰਕਾਰਾਂ ਦਿੰਦੀਆਂ, ਮੈਂ ਕਹਿੰਦਾ ਸਾਡੀ ਆਪਣੀ ਮੇਰੇ ਖਾਸ ਕਲਾਇੰਟ ਦੋਸਤਾਂ ਦੀਆਂ ਦੁਕਾਨਾਂ ਬੰਦ, ਟੋਟਲ ਕਰਫਿਊ ਚ ਟੋਟਲ ਬੰਦ, ਅੰਦਰ ਜ਼ੀਰੋ ਵਾਟ ਦਾ ਵੀ ਬਲਬ ਨਹੀਂ ਚੱਲਦਾ, 70,000, 63,000, 1,85,000 ਇਹ ਬਿਜਲੀ ਦਾ ਬਿੱਲ ਆਇਆ। ਕਹਿੰਦਾ ਭਾਜੀ ਮੈਂ ਤਾਂ ਪਿਛਲੇ 2 ਸਾਲਾਂ ਚ ਇੰਨਾ ਬਿੱਲ ਨਹੀਂ ਭਰਿਆ ਹੋਣਾ, ਬੰਦ ਦੁਕਾਨ ਦਾ ਇੰਨਾ ਬਿੱਲ ਆ ਗਿਆ। ਫਿਰ ਉਸ ਤੋਂ ਬਾਅਦ ਉਸ ਬਿੱਲ ਨੂੰ ਕਰੈਕਟ ਕਰਾ, ਮੇਰੇ ਘਰ ਦਾ ਬਿੱਲ ਪਾਣੀ ਦਾ ਬਿੱਲ 1,14,000 ਕੁਛ ਰੁਪਈਏ, ਮੈਂ ਤੁਹਾਨੂੰ ਅਗਲੀ ਵਾਰੀ ਬਿੱਲ ਮੈਂ ਅੰਮ੍ਰਿਤਸਰੋਂ ਮੰਗਾਉਣਾ। ਮਲਨ ਸਾਹਿਬ, ਮੈਨੂੰ ਲੱਗਦਾ ਤੁਸੀਂ ਪਾਣੀ ਹਰਿਆਣਾ ਜਾਂ ਦਿੱਲੀ ਨੂੰ ਭੇਜ ਰਹੇ ਹੋ। ਭਾਜੀ ਮੈਂ ਪਾਕਿਸਤਾਨ ਨੂੰ ਭੇਜ ਰਿਹਾ, ਕਿਤੇ ਨਾ ਇਲਜ਼ਾਮ ਲਾ ਦੇ। 1,00,000 ਦੇ ਉੱਤੇ ਪਾਣੀ ਦਾ ਬਿੱਲ ਆ ਗਿਆ, ਸਮਝ ਤੋਂ ਪਰੇ ਹੈਗਾ। 1,14,000 ਕੁਛ ਰੁਪਏ ਮੇਰਾ ਪਾਣੀ ਦਾ ਬਿੱਲ ਆ। ਵੈਸੇ ਕੀਤਾ ਕੀ ਇਹਨੇ ਪਾਣੀ ਦਾ ਤੁਸੀਂ? ਭਾਜੀ ਬਸ ਮੈਂ ਨਾ ਆਪਣੇ ਘਰ ਦੇ ਥੱਲੇ ਖੂਹ ਫੁੱਟ ਕੇ ਨਾ ਪਾਣੀ ਭਰ ਲਿਆ, ਹੌਲੀ ਹੌਲੀ ਅੱਜ ਲੋੜ ਪੈਣੀ ਆ, ਮਹਿੰਗਾ ਵੇਚਾਂਗੇ, ਮਤਲਬ ਸ਼ਰਮ ਹੀ ਲਾਈ ਪਈ ਆ। ਮੈਂ ਤੇ ਇਹ ਵੇਖ ਕੇ ਹੈਰਾਨ ਆ, ਮੈਨੇਜਮੈਂਟ ਜ਼ੀਰੋ, ਮਹਾਂ ਨਿਖਿੱਧ ਬੰਦੇ ਜਿਹੜੇ ਮੈਨੂੰ ਲੱਗਦਾ ਸਰਕਾਰੀ ਨੌਕਰੀਆਂ ਤੇ ਬਿਠਾ ਦਿੰਦੇ ਨੇ। ਜੀ ਜੀ ਜੀ, ਸਰਕਾਰੀ ਨੌਕਰੀ ਹਰ ਬੰਦਾ ਕਰਨਾ ਚਾਹੁੰਦਾ, ਤਨਖਾਹਾਂ ਸਾਰਿਆਂ ਨੂੰ ਚਾਹੀਦੀਆਂ, ਪੈਨਸ਼ਨਾਂ ਹਰ ਇੱਕ ਨੂੰ ਚਾਹੀਦੀਆਂ, ਤੇ ਆਊਟਪੁੱਟ ਪੁੱਛ ਲਓ ਜ਼ੀਰੋ। ਆਮ ਬੰਦਾ ਬਹੁਤ ਦੁਖੀ ਹੋਇਆ ਪਿਆ ਇਸ ਵੇਲੇ। ਮਲਨ ਸਾਹਿਬ, ਤੁਸੀਂ ਕਹਿ ਰਹੇ ਹੋ ਆਮ ਬੰਦਾ ਦੁਖੀ ਹੋਇਆ ਪਿਆ, ਪਰ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਜਿਹੜੀ ਹੈਗੀ ਹੈ, ਉਹ ਕਹਿ ਰਹੇ ਸੀ 100% ਵਾਅਦਿਆਂ ਦੇ ਵਿੱਚੋਂ 85% ਵਾਅਦੇ ਅਸੀਂ ਪੂਰੇ ਕਰ ਦਿੱਤੇ ਨੇ ਲੋਕਾਂ ਦੇ ਨਾਲ। ਕਾਗਜ਼ਾਂ ਦੇ ਪੂਰੇ ਕਰਦੇ ਨੇ, 15% ਜਿਹੜੇ ਵਾਅਦੇ ਰਹਿ ਗਏ ਨੇ, ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਪੂਰੇ ਕਰ ਦਾਂਗੇ। ਦੇਖੋ ਜੀ, ਇਹ ਤੇ ਸਾਡੀ ਦੁਨੀਆਂ ਦਾ ਅਸੂਲ ਹੈ, ਸਾਡੇ ਬਜ਼ੁਰਗਾਂ ਦੀ ਲਿਖਿਆ ਖਾਣਾ ਹੈ। ਜਿਹੜਾ ਬੰਦਾ ਆਪਣੀ ਤਾਰੀਫ ਆਪ ਕਰਦਾ ਉਹ ਕਿੰਨਾ ਕੁ ਵਧੀਆ ਹੁੰਦਾ, ਉਹ ਸਾਰੀ ਦੁਨੀਆਂ ਨੂੰ ਪਤਾ। ਇਹ ਤਾਂ ਲੋਕੀ ਦੱਸਣ ਕਿ ਤੁਸੀਂ ਆਹ ਵਾਅਦਾ ਪੂਰਨ ਕੀਤਾ, ਠੀਕ ਹੈ ਕਿ ਨਹੀਂ। ਤੀਸਰਾ ਬੰਦਾ ਕਵੇ ਕਿ ਵਾਕਈ ਸੁਨੀਲ ਮਲਨ ਚੰਗਾ ਵਕੀਲ ਹੈ, ਤਾਂ ਤੁਸੀਂ ਮੰਨੋਗੇ ਕਿ ਸੁਨੀਲ ਮਲਨ ਬਹੁਤ ਚੰਗਾ ਵਕੀਲ ਹੈ। ਮੈਂ ਹੀ ਕਹੀ ਜਾਵਾਂ, ਨਹੀਂ ਭਾਜੀ ਮੈਂ ਬਹੁਤ ਚੰਗਾ ਵਕੀਲ ਹਾਂ ਦੁਨੀਆਂ ਦਾ, ਸਭ ਤੋਂ ਵਧੀਆ, ਤੁਸੀਂ ਨਹੀਂ ਮੰਨੋਗੇ। ਤੇ ਜਦੋਂ ਇਹ ਸਭ ਤੋਂ ਮਾੜਾ ਟਾਈਮ ਹੁੰਦਾ, ਜਦੋਂ ਕੋਈ ਆਪਣੀ ਮਾਰਕੀਟਿੰਗ ਆਪ ਕਰੇ, ਤੇ ਜਦੋਂ ਸਰਕਾਰਾਂ ਆਪਣੀ ਮਾਰਕੀਟਿੰਗ ਕਰਨ ਲੱਗ ਪੈਣ, ਸਮਝੋ ਕਿ ਉਹ ਸਰਕਾਰਾਂ ਵਪਾਰ ਕਰਨ ਲੱਗ ਪਈਆਂ। ਸੋ ਮਲਨ ਸਾਹਿਬ, ਆਪਣੀ ਗੱਲਬਾਤ ਜਾਰੀ ਰਹੇਗੀ, ਸਾਡੇ ਨਾਲ ਦਰਸ਼ਕ ਜੁੜੇ ਨੇ, ਗੱਲਬਾਤ ਕਰਦੇ ਉਹਨਾਂ ਨਾਲ। ਜੀ ਜੀ, ਹੈਲੋ। ਹਾਂਜੀ, ਅਮਨ ਮੋਹਨ ਜੀ। ਜੀ ਜੀ, ਸੋਲ ਸਾਹਿਬ ਜੀ। ਹਾਂਜੀ, ਦੇਖੋ ਅਸੀਂ ਤੁਹਾਡਾ ਪਰਸੋਂ ਕਵਰੇਜ ਦੇਖ ਰਹੇ ਸੀ, ਜਿਹੜਾ ਆਪਣਾ ਮੋਹਾਲੀ ਦੇ ਵਿੱਚ ਪੇਰੈਂਟਸ ਨੇ ਕਿੰਨੇ ਪਰੇਸ਼ਾਨ ਸੀ ਫੀਸ ਲੈ ਕੇ, ਕੋਈ ਸਕੂਲ ਸੀ, ਤੁਸੀਂ ਆਪ ਇੰਟਰਵਿਊ ਕੀਤਾ ਉੱਥੇ। ਹਾਂਜੀ, APJ ਸਕੂਲ ਸੀ ਜੀ, ਮੁੰਡੀ ਖਰੜ ਦੇ ਵਿੱਚ। ਹਾਂਜੀ, ਦੇਖੋ ਉਹਨਾਂ ਦੇ ਚਿਹਰੇ ਤੇ ਕਿੰਨਾ ਦਰਦ ਝਲਕਦਾ ਸੀਗਾ। ਤੇ ਦੂਜੇ ਪਾਸੇ ਹੁਣ ਕੈਪਟਨ ਸਾਹਿਬ ਦੀ ਗੱਲ ਕਰ ਰਿਹਾ, ਮੈਂ ਰਾਤ ਵੀ ਤੁਹਾਡੇ ਸੁਣ ਲਿਆ, ਸਰਕਾਰੀ ਚ ਕਿਹਾ ਸੀਗਾ ਆਪਣੇ ਉਪਜੀਤ ਸਿੰਘ ਨੂੰ। ਜੀ ਜੀ, ਮੈਂ ਕਿਹਾ ਵੀ ਉਹ ਨਸ਼ੇ ਦਾ ਕਲਾਸੀਫਿਕੇਸ਼ਨ ਦੱਸੋ, ਜਿਹੜਾ ਕੈਪਟਨ ਸਾਹਿਬ ਨੇ ਕਿਹਾ ਸੀ ਵੀ ਨਸ਼ਾ ਬੰਦ ਕਰ ਦਾਂਗੇ, ਨਸ਼ੇ ਦਾ ਫਿਰ ਆਪਣੇ ਸ਼ਰਾਬ ਵੀ ਆਉਂਦੀ ਆ ਜੀ। ਨਹੀਂ, ਕੈਪਟਨ ਸਾਹਿਬ ਕਹਿੰਦੇ ਨਸ਼ੇ ਨੂੰ, ਸ਼ਰਾਬ ਨੂੰ ਮੈਂ ਨਸ਼ੇ ਚ ਨਹੀਂ ਗਿਣਦਾ। ਕਲਾਸੀਫਿਕੇਸ਼ਨ ਦਿਓ, ਤੇ ਉਪਜੀਤ ਸਿੰਘ ਨੇ ਕਿਹਾ ਸੀ ਵੀ ਤੁਸੀਂ ਬਹੁਤ ਵਧੀਆ ਸਾਨੂੰ ਮੈਟਰ ਤੇ ਕੱਲ ਨੂੰ ਡਿਸਕਸ ਕਰਾਂਗੇ ਇਹਦੇ ਉੱਪਰ। ਤੇ ਦੂਜੀ ਗੱਲ ਦੇਖੋ, ਇਹ ਹਿਸਾਬ ਆ, ਅੰਧੇਰ ਨਗਰੀ ਚੌਪਟ ਰਾਜਾ, ਟਕੇ ਸਿਰ ਭਾਜੀ ਟਕੇ ਸਿਰ ਖਾਜਾ, ਉਹ ਹਿਸਾਬ ਹੋਇਆ, ਕਹਾਵਤਾਂ ਐਵੇਂ ਨਹੀਂ ਬਣੀਆਂ ਹੋਈਆਂ। ਸੋ ਸਾਹਿਬ, ਇਸ ਮੁੱਦੇ ਉੱਤੇ ਜਦੋਂ ਗੱਲਬਾਤ ਹੋ ਰਹੀ ਸੀ ਕੈਪਟਨ ਅਮਰਿੰਦਰ ਸਿੰਘ ਹੋਰਾਂ ਨਾਲ, ਮੈਂ ਵੀ ਉੱਥੇ ਸੀਗਾ, ਪੱਤਰਕਾਰਾਂ ਨੇ ਜੋ ਸਵਾਲ ਪੁੱਛਿਆ ਸੀ ਉਹਨਾਂ ਨੂੰ ਕਿ ਤੁਸੀਂ ਗੁਟਕਾ ਸਾਹਿਬ ਦੀ ਸਹੁੰ ਖਾਧੀ ਸੀ ਤੇ ਨਸ਼ਾ ਪੰਜਾਬ ਦੇ ਵਿੱਚ ਖਤਮ ਕਰਨ ਦੀ ਗੱਲ ਆਖੀ ਸੀ, ਉਹਨਾਂ ਨੇ ਕਿਹਾ ਸੀ ਮੈਂ ਨਸ਼ੇ ਦਾ ਲੱਕ ਤੋੜਨ ਦੀ ਗੱਲ ਆਖੀ ਸੀ, ਪੰਜਾਬ ਦੇ ਵਿੱਚੋਂ ਨਸ਼ਾ ਗਾਇਬ ਕਰਨ ਦੀ ਗੱਲ ਨਹੀਂ ਆਖੀ ਕਿਤੇ ਮੈਂ, ਤੇ ਉਹ ਕਹਿੰਦੇ ਮੈਂ ਲੱਕ ਤੋੜ ਦਿੱਤਾ। ਫਿਰ ਉਹਨਾਂ ਨੇ ਲੱਕ ਕਿਹੜਾ ਤੋੜਿਆ, ਆਪਣਾ ਬਚਾਵ ਤਾਂ ਕਰਨਾ ਹੀ ਆ ਜੀ। ਹੁਣ ਦੇਖੋ ਰੈਵਨਿਊ ਕਿੰਨਾ ਆਉਂਦਾ, ਆਪਣੇ ਐਕਸਾਈਜ਼ ਡਿਊਟੀ ਕਿੰਨੀ ਆਉਂਦੀ ਹੈ ਸ਼ਰਾਬ ਦੇ ਨਾਲ, ਆਪਣਾ ਬਚਾਵ ਤਾਂ ਉਹਨਾਂ ਨੇ ਕਰਨ, ਨਾਲੇ ਇਹਨਾਂ ਨੂੰ ਕੋਈ ਗੁਟਕੇ ਵਗੈਰਾ ਦਾ ਕੋਈ ਉਹ ਇੰਪੋਰਟੈਂਸ ਨਹੀਂ ਹੈਗਾ, ਇਹ ਸਭ ਇਹਨਾਂ ਨੇ ਖੇਲ ਬਣਾਇਆ ਹੋਇਆ ਜੀ। ਇਹਨਾਂ ਨੂੰ ਕੋਈ ਪ੍ਰੋਬਲਮ ਨਹੀਂ ਗੁਟਕਾ ਸਾਹਿਬ ਦੀ, ਇਹ ਸਭ ਪਬਲਿਕ ਨੂੰ ਬੇਵਕੂ ਬਣਾ। ਨਾਲੇ ਇੱਕ ਚੀਜ਼ ਹੋਰ ਆ, ਇੱਕ ਮੈਂ ਇੱਕ ਹੋਰ ਮੁੱਦਾ ਚੱਕਣਾ ਚਾਹੁੰਦਾ ਜੀ। ਜੀ ਜੀ, ਦੱਸੋ ਜੀ। ਜਿਹੜਾ WHO ਆ ਜੀ, ਜਿਹੜਾ ਐਡਾ ਬੜਾ ਵਰਲਡ ਹੈਲਥ ਆਰਗੇਨਾਈਜੇਸ਼ਨ, ਉਹ ਇੱਕ ਕਠਪੁਤਲੀ ਆ, ਉਹ ਕੁਛ ਨਹੀਂ ਕਰ ਸਕਦਾ, ਹੱਥ 'ਚ ਕੋਈ ਪਾਵਰ ਨਹੀਂ ਹੈਗੀ। ਹਾਲਾਂਕਿ ਲੋਕ ਸਾਰੇ ਮੁਲਕ ਪੂਰੇ ਵਰਲਡ ਦੇ ਉਹਨੂੰ ਹੈਲਪ ਕਰਦੇ ਨੇ, ਉਹ
सिर्फ दिखावा या कुछ नहीं करता जी। डब्ल्यू नहीं अज ताजी गल हो रही थी मेरी किसानों के नाल बैठे जो डबल्यू एच ओ की गल चली सी तो मेरे मुँह ये भी शब्द निकलिया कि जो डबल्यू एच ओ है वो तो एक जो पुलिस वाला है जिसने खाकी वर्दी पाई है हाले रैंक भावें ना हो सिपाही हो पहुंच ज्यादा आँदी ज्यादा दाबा होंगे डबल्यू एच ओ के मुँह तो अच कोई तिखा शब्द सुनया ही नहीं गा ਉਹੀ ਤਾਂ ਗੱਲ ਹੈ ਨਾ ਉਹ ਕੋਈ ਕਾਰਵਾਈ ਨਹੀਂ ਕਰਦਾ ਨਾ ਯੂ ਐਨ ਕਾਰਵਾਈ ਕਰਦਾ ਨਾ ਡਬਲਯੂ ਐਚ ਓ ਕੰਮ ਡਬਲਯੂ ਐਚ ਓ ਕੰਮ ਕਰਦਾ ਨਾਲੇ ਏਡੀ ਵੱਡੀ ਆਰਗਨਾਈਜੇਸ਼ਨ ਆ ਪੂਰੇ ਵਰਲਡ ਦੇ ਕੰਟਰੀਆਂ ਨੂੰ ਹੈਲਪ ਕਰ ਰਹੀਆਂ ਨੇ ਉਹਦੇ ਬਾਰੇ ਵੀ ਦੱਸਿਓ ਕਿ ਉਹਦਾ ਕੀ ਰੋਲ ਆ ਜੀ ਕਰਦੇ ਆ ਗੱਲ ਜ਼ਰੂਰ ਜੀ ਬਿਲਕੁਲ ਸ਼ੁਕਰੀਆ ਗੱਲਬਾਤ ਕਰਨ ਲਈ ਉਧਰ ਬਾਬਾ ਰਾਮਦੇਵ ਕਹਿੰਦਾ ਮੈਂ ਡਬਲਯੂ ਐਚ ਓ ਤੋਂ ਸਰਟੀਫਾਈਡ ਕਰਾ ਕੇ 153 ਦੇਸ਼ਾਂ ਨੂੰ ਆਪਣੀ ਦਵਾਈ ਭੇਜ ਰਿਹਾ ਤੇ ਉਹਦੇ ਉੱਤੇ ਕੋਈ ਐਕਸ਼ਨ ਨਹੀਂ ਹਰ ਚੈਨਲ ਦੇ ਉੱਤੇ ਐਡ ਆ ਰਹੇ ਨੇ ਜੀ ਉਹਦੇ ਬਾਬਾ ਰਾਮਦੇਵ ਦੇ ਬਾਬਾ ਰਾਮਦੇਵ ਜੀ ਤਾਂ ਬਹੁਤ ਕੁਛ ਕਹਿੰਦੇ ਨੇ ਖੈਰ ਉਹਨਾਂ ਦੇ ਆਪਾਂ ਬਿਆਨਾਂ ਦੇ ਵਿੱਚ ਨਹੀਂ ਕਰ ਰਿਹਾ ਮੈਂ ਪਹਿਲਾਂ ਵੀ ਕਿਹਾ ਮੈਂ ਜੜੀ ਬੂਟੀਆਂ ਦੇ ਹੱਕ ਦੇ ਵਿੱਚ ਇਮਿਊਨਾਈਜੇਸ਼ਨ ਵਧਾਉਂਦੀਆਂ ਨੇ ਲੇਕਿਨ ਇੱਕ ਕੋਈ ਪੈਮਾਨਾ ਤਾਂ ਹੋਣਾ ਚਾਹੀਦਾ ਨਹੀਂ ਜੀ ਅੱਜ ਕੱਲ੍ਹ ਦੇ ਜਿਹੜੇ ਬਾਬੇ ਹੈਗੇ ਨੇ ਉਹਨਾਂ ਤਾਂ ਜੜੀ ਬੂਟੀਆਂ ਦੇ ਵਿੱਚ ਵੀ ਜ਼ਹਿਰ ਘੋਲ ਦਿੱਤਾ ਜੀ ਉਹਨਾਂ ਦਾ ਮੈਨੂੰ ਲੱਗਦਾ ਕਿ ਜਿਹੜਾ ਪਿੱਛੇ ਕਾਫੀ ਵਾਇਰਲ ਵੀ ਹੋਇਆ ਸੀਗਾ ਪਤਾ ਨਹੀਂ ਕਿਹੜਾ ਜੜੀ ਬੂਟੀ ਸੀ ਉਹਨਾਂ ਦੇ ਵਿੱਚ ਕਾਫੀ ਪ੍ਰੋਬਲਮਸ ਆਈਆਂ ਸੀ ਲੋਕਾਂ ਨੂੰ ਪੇਟ ਦੀਆਂ ਬਿਮਾਰੀਆਂ ਵੀ ਲੱਗੀਆਂ ਸੀ ਮੇਰੇ ਧਿਆਨ ਚ ਸਕਿਪ ਹੋ ਗਿਆ ਖੈਰ ਆਪਣੀ ਗੱਲਬਾਤ ਜਾਰੀ ਰਹੇਗੀ ਜ਼ਿਆਦਾ ਇਸਤੇਮਾਲ ਕਰ ਓਕੇ ਸਰ ਦੱਸੋ ਤੁਸੀਂ ਡਬਲਯੂ ਐਚ ਓ ਦਾ ਰੋਲ ਦੱਸੋ ਡਬਲਯੂ ਐਚ ਓ ਚਰਚਾ ਕਰਦੇ ਹਾਂ ਜੀ ਬਿਲਕੁਲ ਉਹਦੀ ਡਿਊਟੀ ਆ ਉਹ ਦਿਖਾਵੇ ਵਾਸਤੇ ਰੱਖਿਆ ਹੈ ਜੀ ਉਹ ਜੀ ਸ਼ੁਕਰੀਆ ਜੀ ਥੈਂਕ ਯੂ ਦੇਖੋ ਸਰ ਜਿਹੜੀ ਵੈਸੇ ਮਲਨ ਸਾਹਿਬ ਡਬਲਯੂ ਐਚ ਓ ਤੋਂ ਗੱਲ ਕਰਨ ਤੋਂ ਪਹਿਲਾਂ ਸਾਨੂੰ ਸੋਸ਼ਲ ਮੀਡੀਆ ਤੇ ਭੁਪਿੰਦਰ ਧਾਲੀਵਾਲ ਜੀ ਕਹਿੰਦੇ ਨੇ ਇਹ ਜਿਹੜਾ ਕੋਰੋਨਾ ਵਾਲਾ ਕੇਸ ਹੈਗਾ ਇਹ ਸਭ ਸਰਕਾਰਾਂ ਦੀਆਂ ਚਾਲਾਂ ਨੇ ਜਦੋਂ ਇਹ ਰੈਲੀਆਂ ਕਰਦੀਆਂ ਨੇ ਤਾਂ ਫਿਰ ਕੋਰੋਨਾ ਨਹੀਂ ਹੁੰਦਾ ਲੋਕਾਂ ਲਈ ਕੋਰੋਨਾ ਹੈਗਾ ਤੇ ਖੈਰ ਬਿਲਕੁਲ ਆਪਾਂ ਇਸ ਤੇ ਗੱਲ ਕਰ ਵੀ ਚੁੱਕੇ ਹਾਂ ਤੇ ਬਾਕੀ ਜਿਹੜੀ ਗੱਲ ਇਹਨਾਂ ਨੇ ਕੀਤੀ ਹੈ ਵਿਸ਼ਵ ਸਿਹਤ ਸੰਸਥਾ ਦੀ ਡਬਲਯੂ ਐਚ ਓ ਦੀ ਤੁਹਾਨੂੰ ਕੀ ਲੱਗਦਾ ਕਿ ਡਬਲਯੂ ਐਚ ਓ ਅੱਜ ਆਪਣੀ ਸਹੀ ਭੂਮਿਕਾ ਨਿਭਾ ਰਹੀ ਹੈ ਜਦੋਂ ਦੁਨੀਆ ਹੈਗਾ ਕੋਰੋਨਾ ਸੰਕਟ ਦੇ ਨਾਲ ਜੂਝ ਰਹੀ ਹੈ ਇਹ ਹਰ ਪਾਸੇ ਚਰਚਾ ਹੈਗੀ ਕਿ ਕੋਰੋਨਾ ਸੰਕਟ ਤੋਂ ਬਚ ਕੇ ਰਹੋ ਖਤਰਨਾਕ ਬਹੁਤ ਹੈ ਵਾਇਰਸ ਜਿਹੜੀ ਡਬਲਯੂ ਐਚ ਓ ਹੈ ਜੀ ਜਾਂ ਡਬਲਯੂ ਟੀ ਓ ਹੈ ਦੋ ਹੀ ਵੱਡੀਆਂ ਸੰਸਥਾਵਾਂ ਨੇ ਜਿਹਦੇ 'ਚ ਆਲਮੋਸਟ 200 ਮੁਲਕ ਮੈਂਬਰ ਕੰਟਰੀਜ਼ ਮੈਂਬਰ ਨੇ ਇਹ ਸੰਸਥਾਵਾਂ ਜਿਹੜੀਆਂ ਇਹਨਾਂ ਦੇ ਵਿੱਚ ਪ੍ਰੋਜੈਕਟਸ ਆਉਂਦੇ ਨੇ ਵੱਡੇ ਵੱਡੇ ਉਹਦੇ ਤੇ ਸਟੱਡੀ ਰਿਪੋਰਟਸ ਬਣਦੀਆਂ ਨੇ ਜੀ ਜੀ ਮੈਂ ਵੀ ਵਰਲਡ ਬੈਂਕ ਦੇ ਕਿਸੇ ਥਰੂ ਮੈਂ ਵੀ ਕੁਝ ਪ੍ਰੋਜੈਕਟ ਰਿਪੋਰਟਸ ਬਣਾਈਆਂ ਸੀ ਔਰ ਉਹਦੇ ਵਿੱਚ ਭਾਜੀ ਮੁੱਦਾ ਇਹ ਹੈ ਕਿ ਕੁਐਸਚਨ ਕੀ ਹੈ ਯਾਨੀ ਕਿ ਮਿਸ਼ਨ ਸਟੇਟਮੈਂਟ ਆਪਾਂ ਉਹਨੂੰ ਕਹਿੰਦੇ ਹਾਂ ਜਿਹੜੀ ਅਸੀਂ ਹੁੰਦੀ ਹੈ ਮਿਸ਼ਨ ਸਟੇਟਮੈਂਟ ਯਾਨੀ ਕਿ ਪ੍ਰੋਬਲਮ ਸਟੇਟਮੈਂਟ ਕੀ ਹੈ ਤੇ ਮਿਸ਼ਨ ਸਟੇਟਮੈਂਟ ਕੀ ਹੈ ਅਸੀਂ ਲੱਭਣਾ ਕੀ ਚਾਹੁੰਦੇ ਹਾਂ ਮਲਨ ਸਾਹਿਬ ਜੇ ਸਿੱਧੇ ਸ਼ਬਦਾਂ 'ਚ ਮੈਂ ਸਮਝਾਵਾਂ ਤੇ ਡਬਲਯੂ ਐਚ ਓ ਜਿਹੜੀ ਵਿਸ਼ਵ ਵਪਾਰ ਸੰਸਥਾਵਾਂ ਵਿਸ਼ਵ ਸਿਹਤ ਸੰਸਥਾ ਹੋ ਗਈ ਇਹਨਾਂ ਇਹ ਕਠਪੁਤਲੀਆਂ ਬਣ ਗਈਆਂ ਕਈ ਦੇਸ਼ਾਂ ਦੀਆਂ ਇਹਨਾਂ ਨੂੰ ਡਰ ਪੈ ਜਾਂਦਾ ਕਦੇ ਅਮਰੀਕਾ ਦਾਬਾ ਮਾਰ ਦਿੰਦਾ ਕਦੇ ਚਾਈਨਾ ਦਾਬਾ ਮਾਰ ਦਿੰਦਾ ਕਿ ਅਸੀਂ ਫੰਡ ਬੰਦ ਕਰ ਦਿਆਂਗੇ ਇਸ ਕਰਕੇ ਉੱਥੇ ਆਉਣ ਲੱਗਾ ਸੀ ਜੀ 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 ਉਹ ਜਿਹੜੀਆਂ ਰਿਪੋਰਟਾਂ ਨੇ ਅਲਟੀਮੇਟਲੀ ਕਿਸੇ ਦੇ ਇੰਟਰਸਟ 'ਚ ਵੀ ਬਣ ਜਾਂਦੀਆਂ ਨੇ ਤੇ ਜਿਹੜੇ ਪਾਵਰਫੁਲ ਕੰਟਰੀ ਨੇ ਖਾਸ ਕਰਕੇ ਜਦੋਂ ਏਡਾ ਵੱਡਾ ਇੱਕ ਅਸੀਂ ਅਡੰਬਰ ਰਚਿਆ ਹੋਵੇ ਮੈਂ ਤੈਨੂੰ ਅਡੰਬਰ ਹੀ ਕਹੂੰਗਾ ਭਾਜੀ ਤੁਸੀਂ ਕਹਿੰਦੇ ਸੀ ਨਾ ਵੀ ਮੈਂ ਖੁਦ ਚੰਡੀਗੜ੍ਹ ਤੋਂ ਬਿਹਾਰ ਗੈਂਗਟੋਕ ਅਸਾਮ ਬਾਏ ਕਾਰ ਟਰੈਵਲ ਕੀਤਾ ਜੀ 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 ਜਾਣਾ ਆਉਣਾ 6000 ਕਿਲੋਮੀਟਰ ਦੀ ਜਰਨੀ ਸੀ ਕਿਸੇ ਮਜਬੂਰੀ 'ਚ ਆਪਾਂ ਗਏ ਸੀ ਉੱਥੇ ਤੇ ਮਤਲਬ ਜਿੱਦਾਂ ਵੀ ਗਏ ਮੈਨੂੰ ਦਿੱਲੀ ਟੱਪਣ ਤੋਂ ਬਾਅਦ ਈਵਨ ਕਿਸੇ ਟੋਲ ਬੈਰੀਅਰ ਤੇ ਮਾਸਕ ਨਹੀਂ ਦਿਖਿਆ ਕਿਸੇ ਪੁਲਿਸ ਵਾਲੇ ਤੇ ਮਾਸਕ ਨਹੀਂ ਦਿਖਿਆ ਕਿਤੇ ਜਨਰਲ ਪਬਲਿਕ ਨੇ ਮਾਸਕ ਨਹੀਂ ਪਾਇਆ ਪਰ ਉਹੀ ਗੱਲਾਂ ਤਾਂ ਆਪਣੀਆਂ ਬਾਰ ਬਾਰ ਘੁੰਮ ਘੁੰਮ ਕੇ ਆਉਂਦੀਆਂ ਵੀ ਰੈਲੀ ਵਿੱਚ ਮਾਸਕ ਦੀ ਲੋੜ ਨਹੀਂ ਰੈਲੀ ਵਿੱਚ ਕੋਰੋਨਾ ਨਹੀਂ ਤੇ ਸਕੂਲ ਵਿੱਚ ਕੋਰੋਨਾ ਹੈਗਾ ਹੋਰ ਆਪਾਂ ਮਾਰਕੀਟ 'ਚ ਸ਼ਾਮ ਨੂੰ ਜਾਣਾ ਸਬਜ਼ੀ ਲੈਣ ਉੱਥੇ ਕੋਰੋਨਾ ਹੈਗਾ ਜਿੱਥੇ ਸਰਕਾਰ ਦਾ ਸ਼ਾਇਦ ਦਿਲ ਕਰ ਰਿਹਾ ਕਿ ਇੱਥੇ ਭੀੜ ਨਾ ਆਵੇ ਉੱਥੇ ਕੋਰੋਨਾ ਹੈ ਰਾਤ ਨੂੰ 9 ਵਜੇ ਪੰਜਾਬ 'ਚ ਕੋਰੋਨਾ ਆ ਜਾਂਦਾ ਹੈ ਸਵੇਰੇ ਸਵੇਰੇ ਚਲਾ ਜਾਂਦਾ ਹੈ ਮਤਲਬ ਸਾਹਿਬ ਇੱਕ ਸਮਝ ਤੋਂ ਪਰੇ ਹੋਈ ਪਈ ਇਹ ਗੱਲ ਸੁਖਬੀਰ ਸਿੰਘ ਬਾਦਲ ਨੂੰ ਜਦੋਂ ਕੋਰੋਨਾ ਹੋਇਆ ਤੇ ਇਹ ਉਧਰ ਚਲੇ ਗਏ ਮੈਦਾਨਤਾ ਹਸਪਤਾਲ ਗੁਰੂਗ੍ਰਾਮ ਇਲਾਜ ਕਰਾਉਣ ਦੇ ਲਈ ਉੱਧਰ ਤਾਂ ਸਾਰਾ ਦਿਨ ਹਰਿਆਣਾ ਦੇ ਮੁੱਖ ਮੰਤਰੀ ਨੂੰ ਕੋਸੀ ਜਾਂਦੇ ਹੁੰਦੇ ਨੇ ਖੱਟੜ ਸਾਹਿਬ ਹੋਰਾਂ ਨੂੰ ਕਿ ਸਹੀ ਮੁੱਖ ਮੰਤਰੀ ਨਹੀਂ ਹੈਗੇ ਇਹਨਾਂ ਨੇ ਕੰਮ ਧੰਦੇ ਨਹੀਂ ਕੀਤੇ ਹੈਗੇ ਇਲਾਜ ਕਰਾਉਣ ਲਈ ਉਹਨਾਂ ਦੇ ਸੂਬੇ ਦੇ ਵਿੱਚ ਚਲੇ ਗਏ ਕੀ ਕਾਰਨ ਮੰਨਦੇ ਹੋ ਕਿ ਅੱਜ ਜਿਹੜੇ ਪੰਜਾਬ ਦੇ ਨੇਤਾ ਨੇ ਪੰਜਾਬ ਦੇ ਵਿੱਚ ਇਲਾਜ ਕਰਾਉਣਾ ਸਹੀ ਨਹੀਂ ਸਮਝਦੇ ਦੂਜੇ ਸਟੇਟਾਂ ਦੇ ਉੱਤੇ ਉਹਨਾਂ ਨੂੰ ਜ਼ਿਆਦਾ ਭਰੋਸਾ ਹੋ ਗਿਆ ਸਰ ਪੰਜਾਬ 'ਚ ਕਿਹੜਾ ਹਸਪੀਟਲ ਐਸਾ ਹੈ ਮੇਰੀ ਸਿਸਟਰ ਬਿਮਾਰ ਸੀ ਸਰ ਤਿੰਨ ਮਿੰਟ ਵਾਸਤੇ ਮੈਂ ਮੈਕਸ ਲੈ ਕੇ ਗਿਆ ਜੀ ਚੰਡੀਗੜ੍ਹ 3 ਮਿੰਟ ਵਾਸਤੇ ਕਿੰਨਾ ਬਿੱਲ ਦਿੱਤਾ ਹੋਊਗਾ ਸਰ ਸਿਰਫ ਆਪਾਂ ਕਹੇ ਦਿਖਾਉਣ ਗਏ ਸੀ ਕਿ ਤੁਸੀਂ ਇਹ ਪੇਸ਼ੈਂਟ ਹੈ ਰਿਪੋਰਟ ਹੈ ਕਿੰਨੇ ਕੀ ਟ੍ਰੀਟਮੈਂਟ ਕਰੋਗੇ ਡਾਕਟਰ ਦੇ ਆਉਣ ਤੋਂ ਬਾਅਦ ਪੂਰੇ 3 ਮਿੰਟਾਂ ਬਾਅਦ ਅਸੀਂ ਡਿਸਚਾਰਜ ਮਤਲਬ ਹੋ ਗਏ ਸੀ ਔਰ ਸਿਸਟਰ ਨੂੰ ਕਾਰ 'ਚੋਂ ਵੀਲ ਚੇਅਰ 'ਤੇ ਬਿਠਾ ਕੇ
ਲੌਬੀ ਤੱਕ ਹੀ ਖੜਿਆ ਸੀ ਐਮਰਜੈਂਸੀ ਵਾਲੀ ਚ ਤੇ ਉੱਥੇ ਹੀ ਬਿਠਾ ਲਿਆ, ਲੰਮੇ ਵੀ ਨੀ ਬਿਠਾਇਆ ਉਹਨਾਂ ਨੇ। ਕਿੰਨਾ ਬਿੱਲ ਸਮਝਦੇ ਸਰ? 3600 ਰੁਪਏ ਦਾ ਬਿੱਲ ਲੈ ਲਿਆ ਉਹਨਾਂ ਨੇ। ਅੱਛਾ ਜੀ, 3 ਮਿੰਟ ਦਾ ਬਿੱਲ 3600 ਰੁਪਏ। ਸਰਵਿਸ ਕੁਛ ਨੀ ਦਿੱਤੀ। ਮੈਂ ਥੋੜਾ ਜਿਹਾ ਮੈਡੀਕਲ ਨੂੰ ਸਮਝਦਾ, ਉਹ ਕਹਿੰਦਾ ਜੀ ਬਸ ਅਸੀਂ ਇਹਨਾਂ ਨੂੰ ਵੈਂਟੀਲੇਟਰ ਤੇ ਲਾ ਦਾਂਗੇ। ਮੈਂ ਕਿਹਾ ਬਸ ਤੁਸੀਂ ਫਿਰ ਬਣਾਓਗੇ ਰੋਜ਼ ਦਾ 1 ਲੱਖ ਰੁਪਏ। ਕਹਿਣ ਦਾ ਭਾਵ ਇਹ ਹੈ ਕਿ ਮੈਡੀਕਲ ਫੈਸਿਲਿਟੀ ਰਹਿ ਕਿੱਥੇ ਗਈ ਪੰਜਾਬ ਚ? ਸਰਕਾਰੀ ਹਸਪਤਾਲ ਵੜ ਜਾਓ, ਬੁਰਾ ਹਾਲ ਹੈ। ਨਹੀਂ ਖੈਰ, ਆਪਾਂ ਇਹ ਤਾਂ ਕਹਿ ਨਹੀਂ ਸਕਦੇ ਸੁਖਬੀਰ ਸਿੰਘ ਬਾਦਲ ਨੂੰ ਪੈਸਿਆਂ ਦਾ ਡਰ ਹੋਣਾ। ਪੈਸੇ ਤਾਂ ਉਹਨਾਂ ਕੋਲ ਹੋਣੇ ਨੇ, ਭਾਵੇਂ ਜਿੰਨਾ ਮਰਜ਼ੀ ਬਿੱਲ ਬਣਾ ਜਾਂਦੇ, ਉਹ ਤਾਂ ਸਰਕਾਰ ਨੇ ਦੇਣੇ ਹੁੰਦੇ ਨੇ ਉਹਨਾਂ ਦੇ ਪੈਸੇ ਸਿਆਸਤਦਾਨਾਂ ਨੂੰ। ਵਾਪਸ ਉੱਥੇ ਆਉਣ ਲੱਗਾ ਸੀ। ਪਹਿਲਾਂ ਤੇ ਮੈਂ ਗੱਲ ਕਰਤੀ ਪੈਸੇ ਦੀ, ਸੁਖਬੀਰ ਬਾਦਲ ਜੀ ਨੇ ਗਰੰਟੀ ਸੀ ਕਿ ਪੈਸੇ ਖਰਚ ਕੇ ਮੈਂ ਪੰਜਾਬ ਚ ਨੀ ਬਚਣਾ। ਇਹਦਾ ਮਤਲਬ ਪੈਸੇ ਖੋਣ ਵਾਲੇ ਹਸਪਤਾਲ ਵੀ ਜਲਦੀ ਨੇ ਪੰਜਾਬ ਚ। ਸਾਨੂੰ ਸੁਖਬੀਰ ਜੀ ਨੇ ਤੁਹਾਡੇ ਕੋਲ ਪੈਸੇ ਵੀ ਹੋਣ ਤੇ ਜਿੱਥੇ 3 ਮਿੰਟ ਦਾ 3600 ਰੁਪਏ ਬਿੱਲ ਬਣਦਾ ਉਸ ਹਸਪਤਾਲ ਚ ਨਾ ਜਾਇਓ। ਠੀਕ ਜੀ ਜੀ, ਇਹਦਾ ਮਤਲਬ ਸਾਡਾ ਹਾਲਤ ਮਾੜੇ ਨੇ ਨਾ। ਰੋਜੀ ਰੋਟੀ ਕਮਾਨ ਜਾਣਾ, ਅਸੀਂ ਅਦਾਲਤ ਜਾਣਾ ਹੈ, ਅਦਾਲਤ ਚ ਜਾਓ ਤੇ ਕੋਰੋਨਾ ਹੋ ਜਾਏਗਾ ਤਾਂ ਕਰਕੇ ਅਦਾਲਤਾਂ ਨੂੰ ਨੀ ਲੱਗਣ ਦੇ ਰਹੇ ਤੇ ਜੱਜਿਸ ਨੋ ਡਾਊਟ ਸਾਡੀ ਜੁਡੀਸ਼ੀਅਲ ਸਿਸਟਮ ਬੜਾ ਲਿਮਿਟਿਡ ਹੈ, ਪ੍ਰੋਟੈਕਟ ਕਰਨਾ ਜ਼ਰੂਰੀ ਹੈ ਜੀ ਜੀ। ਅਗਰ ਈ ਕੋਰਟਸ ਜਾਂ ਫਿਰ ਉਹਦੇ ਆਲਟਰਨੇਟ ਕੱਢੋ, ਫਰੈਂਡਲੀ ਔਰ ਫੈਮਿਲੀਅਰ ਆਲਟਰਨੇਟ ਹੋਣ, ਕਿਸੇ ਦੀ ਬੰਦ ਨਾ ਹੋਵੇ ਜੀ ਜੀ। ਸਬਜ਼ੀ ਵੀ ਵਟਸਐਪ ਤੇ ਆ ਜਾਇਆ ਕਰੇ, ਅਸੀਂ ਬਣਾ ਕੇ ਆਪਣੇ ਗੁਆਂਢੀਆਂ ਨੂੰ ਵੀ ਵਟਸਐਪ ਤੇ ਦੇ ਦਿਆ ਕਰੀਏ, ਸਾਡੇ ਕਾਰੋਬਾਰ ਪੱਲੇ ਲਾ ਦਿਓ। ਠੀਕ ਸੰਭਲਾ ਸਾਹਿਬ, ਬਹੁਤ ਬਹੁਤ ਸ਼ੁਕਰੀਆ, ਤੁਸੀਂ ਕੀਮਤੀ ਸਮਾਂ ਕੱਢਿਆ, ਧੰਨਵਾਦ ਤੁਹਾਡਾ ਜੀ। ਤੁਹਾਡਾ ਵੀ ਧੰਨਵਾਦ ਜੀ, ਦਰਸ਼ਕਾਂ ਦਾ ਵੀ। ਜਾਂਦੇ ਜਾਂਦੇ ਕਾਲ ਜੁੜੇ ਲੈ ਲੈਣੇ, ਸਾਡੇ ਦਰਸ਼ਕ ਦੀ ਕਾਲ ਆਈ ਹੈ। ਹੈਲੋ, ਹਾਂਜੀ ਅਮਨ ਮੋਹਨ ਜੀ। ਹਾਂਜੀ ਸੋ ਸਾਹਿਬ, ਸਾਡੇ ਕੋਲ ਸਮਾਂ ਘੱਟ ਰਹਿ ਗਿਆ ਪ੍ਰੋਗਰਾਮ ਦਾ, ਸ਼ਾਰਟ ਜੀ ਗੱਲ ਰੱਖਿਓ ਜੀ। ਇੱਕ ਵਾਰੀ ਨਾ ਗਵਰਨਮੈਂਟ ਨੂੰ ਚਾਹੀਦਾ ਜੀ ਕੋਰੋਨਾ ਨੂੰ ਬਿਲਕੁਲ ਖਤਮ ਕਰਦੇ, ਕੋਰੋਨਾ ਹੈ ਹੀ ਨਹੀਂ, ਫੇਰ ਦੇਖੇ ਨੋਰਮਲ ਕਰਕੇ ਦੇਖੇ, ਫੇਰ ਦੇਖੇ ਕੀ ਬਣਦਾ ਜੀ। ਇੱਕ ਵਾਰ ਮੇਰੀ ਇਹ ਸਲਾਹ ਐਕਸਪੈਰੀਮੈਂਟਲ ਬਈ ਕੋਰੋਨਾ ਨੂੰ ਚੱਕ ਦੇਵੇ ਜਮਾਈ, ਬਈ ਜਿਵੇਂ ਨੋਰਮਲ ਸੀ ਨਾ ਅੱਜ ਤੋਂ 1.5 ਸਾਲ ਪਹਿਲਾਂ, ਉਹ ਜਿਹਾ ਹੀ ਹਾਲਾਤ ਕਰਦੇ। ਸੋ ਸਾਹਿਬ ਲੱਗਦਾ ਪੋਸੀਬਲ ਹੋਏਗਾ ਪੰਜਾਬ ਦੇ 5 ਸੂਬਿਆਂ ਚੋਣਾਂ ਹੋਣੀਆਂ ਨੇ? ਸ਼ੁਕਰੀਆ ਮਲਨ ਸਾਹਿਬ, ਤੁਸੀਂ ਕੀਮਤੀ ਸਮਾਂ ਕੱਢਿਆ, ਧੰਨਵਾਦ ਤੁਹਾਡਾ। ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਸੋ ਮੈਂ ਆਪਣੇ ਦਰਸ਼ਕਾਂ ਨੂੰ ਦੱਸਦਾ ਕਿ ਅਸੀਂ ਅੱਜ ਚਰਚਾ ਕੀਤੀ ਹੈ ਕਿ ਕੋਰੋਨਾ ਨੂੰ ਲੈ ਕੇ ਜਿਹੜੀਆਂ ਸਖਤੀਆਂ ਕੀਤੀਆਂ ਜਾ ਰਹੀਆਂ ਨੇ, ਲੋਕ ਚਿੰਤਾ ਦੇ ਵਿੱਚ ਜ਼ਰੂਰ ਨੇ ਕਿ ਕਿਤੇ ਇੱਕ ਵਾਰ ਦੁਬਾਰਾ ਲੋਕਡਾਊਨ ਕਰਫਿਊ ਲੱਗ ਗਿਆ ਤੇ ਜਿਸ ਤਰੀਕੇ ਨਾਲ ਪਹਿਲਾਂ ਉਹਨਾਂ ਨੂੰ ਕੋਰੋਨਾ ਕਾਰਨ ਆਰਥਿਕ ਮਾਰ ਚੱਲਣੀ ਪਈ ਹੈ, ਮਾਨਸਿਕ ਤੌਰ ਤੇ ਉਹ ਪਰੇਸ਼ਾਨ ਰਹੇ ਨੇ, ਕਿਤੇ ਉਹ ਸਾਰੀਆਂ ਸਮੱਸਿਆਵਾਂ ਦੁਬਾਰਾ ਸਾਹਮਣੇ ਆਣ ਕੇ ਖੜੀਆਂ ਨਾ ਹੋ ਜਾਣ, ਕਿਉਂਕਿ ਬੜੀ ਮੁਸ਼ਕਿਲ ਨਾਲ ਹੁਣ ਥੋੜੇ ਬਹੁਤੇ ਕੰਮ ਚੱਲਣ ਲੱਗੇ ਸੀ ਲੋਕਾਂ ਦੇ। ਉਹਨਾਂ ਦਾ ਕਹਿਣਾ ਕਿ ਸਾਰਾ ਦਿਨ ਸਖਤ ਮਿਹਨਤ ਕਰਕੇ 500 ਰੁਪਏ ਬਣਦਾ ਹੈਗਾ, ਉਹ ਰਾਤ ਨੂੰ ਘਰ ਲੈ ਕੇ ਜਾਂਦੇ ਨੇ ਤਾਂ ਜੋ ਬੱਚੇ ਰੋਟੀ ਖਾ ਸਕਣ, ਕਿਉਂਕਿ ਬੱਚੇ ਹਮੇਸ਼ਾ ਆਪਣੇ ਪਿਤਾ ਦੀ ਆਪਣੀ ਮਾਂ ਦੀ ਅੱਖਾਂ ਵੱਲ ਤੱਕਦੇ ਨੇ ਕਿ ਸਾਡੇ ਪਿਤਾ ਤੇ ਮਾਂ ਜੇ ਕੰਮ ਕਰਨਗੇ ਨੇ ਕੁਛ ਲੈ ਕੇ ਆਉਣਗੇ ਸਾਡੇ ਵਾਸਤੇ, ਉਹ ਭੁੱਖੇ ਹੁੰਦੇ ਨੇ। ਇਸ ਕਰਕੇ ਗਰੀਬ ਤਬਕੇ ਨੂੰ ਹੈਗਾ ਕਿ 500 ਰੁਪਏ ਸਾਡੀ ਦਿਹਾੜੀ ਬਣਦੀ ਹੈ, ਜੇ ਰਾਹ ਦੇ ਵਿੱਚ 9 ਵਜੇ ਇਹਨਾਂ ਨੇ ਕਰਫਿਊ ਲਾਤਾ ਤੇ ਰਾਤ ਨੂੰ ਥੋੜੇ ਲੇਟ ਹੋ ਗਏ, 1500 ਰੁਪਏ ਵੀ 2000 ਰੁਪਏ ਤਾਂ ਰਸਤੇ 'ਚ ਪੁਲਿਸ ਵਾਲਿਆਂ ਨੇ ਝਾੜ ਲੈਣਾ, ਉੱਤੋਂ ਡੰਡੇ ਅੱਡ ਮਾਰਨਗੇ ਕਿ। ਲੇਕਿਨ ਇਹ ਸਾਡੇ ਦੇਸ਼ ਦੇ ਨਾਗਰਿਕ ਹੈਗੇ ਨੇ, ਸਰਕਾਰਾਂ ਨੂੰ ਚਾਹੀਦਾ ਇਹਨਾਂ ਦਾ ਸਨਮਾਨ ਕਰਨਾ। ਜੇ ਸਰਕਾਰਾਂ ਉਹਨਾਂ ਨੂੰ ਘਰਾਂ ਵਿੱਚ ਬਿਠਾਉਣਾ ਚਾਹੁੰਦੀਆਂ ਨੇ ਬਿਠਾ ਸਕਦੀਆਂ ਨੇ ਬੇਸ਼ੱਕ, ਜੇ ਕਹਿਣਾ ਚਾਹੁੰਦੀਆਂ ਨੇ ਕਿ ਨਹੀਂ ਜੀ ਕੋਰੋਨਾ ਜ਼ਿਆਦਾ ਵੱਧ ਗਿਆ ਘਰਾਂ ਵਿੱਚ ਬੈਠੋ, ਲੇਕਿਨ ਆਰਥਿਕ ਮਦਦ ਉਹਨਾਂ ਦੀ ਜ਼ਰੂਰ ਹੋਣੀ ਚਾਹੀਦੀ ਹੈ। ਨਾਗਰਿਕਾਂ ਦਾ ਜੇ ਗੁੱਸਾ ਵੱਧਦਾ ਸਰਕਾਰ ਦੇ ਪ੍ਰਤੀ, ਇਹ ਗੱਲ ਠੀਕ ਨਹੀਂ ਹੈਗੀ। ਆਉਣ ਵਾਲੇ ਸਮੇਂ ਦੇ ਵਿੱਚ ਇਸ ਦੇ ਨਤੀਜੇ ਗੰਭੀਰ ਨਿਕਲ ਸਕਦੇ ਨੇ, ਜਿਵੇਂ ਕਿਸਾਨ ਅੰਦੋਲਨ ਨੂੰ ਬੀਜੇਪੀ ਨੇ ਲਾਈਟਲੀ ਲਿਆ ਤੇ ਅੱਜ ਪੰਜਾਬ ਤੇ ਹੋਰ ਸਟੇਟਾਂ ਦਾ ਵੀ ਤੁਸੀਂ ਦੇਖ ਲਓ ਨਤੀਜੇ ਕੀ ਨਿਕਲ ਰਹੇ ਨੇ। ਜੇ ਇਸੇ ਤਰੀਕੇ ਦੇ ਨਾਲ ਹੀ ਹੁਣ ਸੂਬਾ ਸਰਕਾਰਾਂ ਵੀ ਇਸ ਮਸਲੇ ਨੂੰ ਲਾਈਟਲੀ ਲੈਂਦੇ ਰਹੀਆਂ ਤੇ ਤੁਸੀਂ ਵੀ ਸੋਚ ਸਕਦੇ ਹੋ ਕਿ ਇਹਦੇ ਨਤੀਜੇ ਕੀ ਨਿਕਲਣਗੇ। ਅੱਜ ਜੇ ਉਹਨਾਂ ਨੂੰ ਤਾੜਿਆ ਤੇ ਕੱਲ੍ਹ ਨੂੰ ਤੁਹਾਡੀ ਵਾਰੀ ਵੀ ਹੋ ਸਕਦੀ ਹੈ, ਕਿਉਂਕਿ ਜਨਤਾ ਜਦੋਂ ਪਰੇਸ਼ਾਨ ਹੋ ਜਾਂਦੀ ਹੈ ਮਜਬੂਰੀ ਦੇ ਵਿੱਚ, ਉਹਨਾਂ ਨੂੰ ਫਿਰ ਅਜੇ ਕਦਮ ਚੁੱਕਣੇ ਹੀ ਪੈਂਦੇ ਨੇ। ਸਰਕਾਰਾਂ ਨੂੰ ਵੀ ਸੰਭਲ ਜਾਣਾ ਚਾਹੀਦਾ, ਫੈਸਲੇ ਲੈਣ ਤੋਂ ਪਹਿਲਾਂ 100 ਵਾਰ ਸੋਚਣਾ ਚਾਹੀਦਾ, ਕਿਉਂਕਿ ਜਿਹੜੀਆਂ ਤਸਵੀਰਾਂ ਦੂਸਰੀਆਂ ਨਜ਼ਰ ਆ ਰਹੀਆਂ ਨੇ ਸ਼ਰੇਆਮ, ਉਹਨਾਂ ਨੂੰ ਵੀ ਸਟੱਡੀ ਕਰਨਾ ਚਾਹੀਦਾ ਕਿ ਜਿੱਥੇ ਪੀੜਾਂ ਹੋ ਰਹੀਆਂ ਨੇ ਉੱਥੇ ਕੋਰੋਨਾ ਕਿਉਂ ਨਹੀਂ ਫੈਲ ਰਿਹਾ, ਅਤੇ ਜਿੱਥੇ ਲੋਕ ਸੜਕਾਂ ਉੱਤੇ ਘੁੰਮ ਰਹੇ ਨੇ ਉੱਥੇ ਕੋਰੋਨਾ ਦਾ ਕੀ ਜ਼ਿਆਦਾ ਡਰ ਪੈ ਗਿਆ।
जे कोरोना वाकई इन्ना वड्डा संकट हैगा ते हुण तक ते जिहड़े विश्व हैगा इस नाल निजिठ क्यों नहीं सकिया कि कोरोना है जां नहीं, एक बड़ा वड्डा सवाल खड़ा होया। लोग लगातार थले कमेंट्स भी कर रहे हैं, जीत होरां दा भी कमेंट्स आया, वो कहिंदे खांसी गला जुकाम खराब पहला भी हुंदा सीगा, पहला भी मौतां इहदे नाल हुंदियां रहियां ने, अज भी उन्नियां कु मौतां होईयां ने जिन्नियां कु पहला हुंदियां ने। विश्व दे अंकड़े ते जे चात मारीए ते ओह इही बयान करदा कि हर साल जिहड़ियां मौतां इन्नियां कु हुंदियां रहियां ने, इस वार भी नॉर्मल उन्नियां कु ही होईयां ने। सो इस करके सरकारां नूं सोचना चाहिए किते वड्डी अणगहली वड्डी गलती दे करके देश का नुकसान ना कर बैठन, जाना बचाउण दे चक्करां दे विच किते लोकां नूं ज़्यादा मार ना बैठन। जे लोग घरां दे अंदर ही मर गए करोना दे खौफ करके, मानसिक परेशानी करके मर गए, तो यह सरकारां दे उत्ते जिहड़ा वड्डा दाग लग जाएगा, सरकारां नूं धोना बहुत औखा हो जाएगा। सो हुण मैनूं अमन मोहन मोजाल नूं इजाजत, तुसीं देखते रहो हमदर्द टीवी, सत श्री अकाल।